ਵਾਹਿਗੁਰੂ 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 ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ ਤੂੰ ਸਾਹਿਬ ਗੁਣੀ ਨਿਧਾਨਾ ਤੁਮਰੀ ਮਹਿਮਾ ਬਰ ਨਾ ਸਕੋ ਤੂੰ ਠਾਕੁਰ ਊਚ ਭਗਵਾਨਾ ਤੁਮਰੀ ਮਹਿਮਾ ਬਰ ਨਾ ਸਕੋ ਤੂੰ ਠਾਕੁਰ ਊਚ ਭਗਵਾਨਾ। ਸੋ ਆਓ ਰਲ ਮਿਲ ਕੇ ਕਲਗੀਧਰ ਦੀ ਬਖਸ਼ੀ ਹੋਈ ਫਤਿਹ ਗੱਜ ਵੱਜ ਕੇ ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। So before even coming to Canada, before even coming to Calgary, when I was speaking over messages with Bhai Gurinder Singh ji honi, one of the things that they requested, ek ਉਹਨਾਂ ਨੇ ਬੇਨਤੀ ਕੀਤੀ ਸੀ ਕਿ ਸੰਤਾਂ ਦੇ ਜੀਵਨ ਬਾਰੇ ਜ਼ਰੂਰ ਕੁਝ ਬੋਲਣਾ। ਗੁਰਸਿੱਖ the first thing I want to look at is why is Sant Jarnail Singh ji called Sant Jarnail Singh? All of us, ਜਦੋਂ ਵੀ ਕੋਈ ਗੱਲ whenever somebody comes to speak about Sant Jarnail Singh ji, we don't even say their full name, but as soon as somebody says Sant ji, everybody knows that we are talking about Sant Jarnail Singh ji honi. Even if we meet somebody, I've come all the way from UK, I speak to Singhs that are sitting in Canada, and somebody says to me, "Aaj tusi Santa di katha karni hai," automatically we know that we're talking about Sant Jarnail Singh ji. Why are they called a Sant? Have we ever thought in our mind, soon as we say the name Sant Jarnail Singh ji, we start thinking bullets, we start thinking arrows, we start thinking spear, we start thinking warrior, even though we call them a Sant, but we don't look into the jeevani of them being a Sant. What was it that they had was so unique that made them into a Sant? What I want to share with you first before we look into the jeevani, Sant Jarnail Singh ji ਹੋਣਾ ਦੇ ਜੀਵਨ ਬਾਰੇ ਪਹਿਲਾਂ ਆਪਾਂ ਗੱਲ ਕਰਨ ਤੋਂ ਪਹਿਲਾਂ ਇੱਕ ਗੱਲ ਸਮਝਣੀ ਬੜੀ ਜ਼ਰੂਰੀ ਆ ਗੁਰਸਿੱਖ ਪਿਆਰਿਓ। ਗੁਰੂ ਨਾਨਕ ਪਾਤਸ਼ਾਹ ਜੀ ਆਪਾਂ ਨੂੰ ਬਾਣੀ ਅੰਦਰ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੈ ਪਿੱਛੇ ਪਛਤਾਏ ਕਾਗਦ ਕਲਮ ਨਾ ਲਿਖਣ ਹਾਰ ਮੰਨੇ ਕਾ ਬਹਿ ਕਰਨ ਵਿਚਾਰ। Guru Nanak Patsha is saying that person that is following the hukum, the divine law of Vaheguru Ji Akal Purkh, ਜਿਹੜਾ ਉਸ ਅਕਾਲ ਪੁਰਖ ਦੇ ਹੁਕਮ ਵਿੱਚ ਜਿਉਂਦਾ ਹੈ, ਭਾਵ ਇਹ ਇੱਕ ਅਵਸਥਾ ਹੈ। They're talking about a state of mind, ਮੰਨੇ ਕੀ ਗਤ, ਗਤ meaning state, ਮਨ ਦੀ ਅਵਸਥਾ, ਜਿਹੜਾ ਇਸ ਅਵਸਥਾ ਤੱਕ ਅਪੜ ਗਿਆ, that person that's reached this state of mind, ਮੰਨੇ ਕੀ ਗਤ। ਤੇ ਗੁਰਸਿੱਖ ਪਿਆਰੋ, ਭਾਵੇਂ ਆਪਾਂ ਯਤਨ ਕਰਨ ਲੱਗੇ ਹਾਂ ਸੰਤ ਜਰਨੈਲ ਸਿੰਘ ਜੀ ਬਾਰੇ ਗੱਲ ਕਰਨ ਵਾਸਤੇ, ਪਰ ਇੱਕ ਗੱਲ ਜ਼ਰੂਰ ਯਾਦ ਰੱਖਿਓ ਕਿ ਮੰਨੇ ਕੀ ਗਤ ਕਹੀ ਨਾ ਜਾਏ। ਬੋਲਣ ਤਾਂ ਲੱਗਾ ਆ, ਪਰ ਅਸਲ ਰੂਪ ਵਿੱਚ we can't really say the true extent of Sant Jarnail Singh ji's jeevan. Just before we look through their childhood, I'm going to take you to a part of their life. What does this mean that manne ki gat kehi na jaye, ਕਿ ਆਪਾਂ ਅਸਲ ਰੂਪ ਵਿੱਚ ਆਪਾਂ ਕਹਿ ਨਹੀਂ ਸਕਦੇ। ਗੁਰਸਿੱਖ ਪਿਆਰੋ, ਐਵੇਂ ਹੀ ਇੱਕ ਸਮਾਂ ਸੰਤ ਜਰਨੈਲ ਸਿੰਘ ਜੀ ਹੋਣਾ ਦੇ ਜੀਵਨ ਅੰਦਰ ਉਹਨਾਂ ਦੇ ਪੇਟ ਵਿੱਚ ਕਹਿੰਦੇ ਅਲਸਰ ਹੋ ਗਏ। ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੇ ਪਿੱਛੇ ਪਛਤਾਏ। If we try even speak about somebody like Sant Jarnail Singh ji, later on we will regret. Why? ਕਿਉਂ ਪਛਤਾਵਾ ਹੋਊਗਾ ਕਰਕੇ ਇੱਕ ਦਿਨ ਆਪਾਂ ਬਹਿ ਕੇ ਸੋਚਾਂਗੇ ਕਿ ਨਹੀਂ ਮਨਾ ਕਿ Sant Jarnail Singh ji ਕੇ ਬਹੁਤਾ ਕਹੀਏ ਬਹੁਤਾ ਹੋਏ, ਕਿ ਮਨਾ ਕਿ ਮੈਂ ਤਾਂ ਸਮਝਿਆ ਮੇਰੇ ਵੱਲੋਂ ਕਿ ਮੈਂ ਬਹੁਤ ਕੁਝ ਕਹਿ ਦਿੱਤਾ, ਪਰ ਫਿਰ ਮੈਨੂੰ ਹੁਣ ਸਮਝ ਕੇ ਹਲੇ ਤਾਂ ਬਹੁਤ ਕੁਝ ਰਹਿ ਗਿਆ। There's so much more still left to say about them. And when they were admitted into a hospital, there was a doctor on duty, and somebody says, and ਉਸ ਡਾਕਟਰ ਦੀ ਡਿਊਟੀ ਲਾਈ ਗਈ ਤਾਂ ਕਿਹਾ ਤੁਸੀਂ ਅੱਜ ਪਹਿਰੇ ਤੇ ਰਹਿਣਾ ਆ, ਤੁਹਾਡੀ ਡਿਊਟੀ ਆ। ਉਸ ਡਾਕਟਰ ਨੂੰ ਕਿਹਾ ਗਿਆ ਜਦੋਂ ਹਸਪੀਟਲ ਗਿਆ, ਪਹਿਲਾਂ ਤਾਂ ਮੰਨਣ ਨਾ ਕਰਕੇ ਸੰਗਤਾਂ ਵਿੱਚ ਵਿਚਰਨਾ, ਪਰ ਜਦੋਂ ਅਖੀਰ ਵਿੱਚ ਜਦੋਂ ਮੰਨ ਹੀ ਗਏ
ਜਦੋਂ ਸੰਤ ਜਦੋਂ ਹਸਪੀਟਲ ਵਿੱਚ ਰਹਿ ਨਾ ਤਾਂ ਡਾਕਟਰ ਕਹਿਣ ਲੱਗਾ ਕਹਿੰਦਾ ਮੈਂ ਤਾਂ ਨਹੀਂ ਡਿਊਟੀ ਕਰ ਸਕਦਾ। ਕਹਿੰਦਾ ਪਹਿਲੀ ਤਾਂ ਗੱਲ ਕਹਿੰਦੇ ਮੈਂ ਰਾਤ ਦੀ ਡਿਊਟੀ ਕਦੀ ਕੀਤੀ ਨਹੀਂ, ਤੇ ਦੂਸਰੀ ਗੱਲ ਕਹਿੰਦਾ ਰਾਤ ਨੂੰ ਕਹਿੰਦਾ ਮੈਂ ਤਾਂ ਗਲਾਸੀ ਲਾ ਕੇ ਕਹਿੰਦਾ ਸੌਣਾ, ਕਹਿੰਦਾ ਮੈਨੂੰ ਉਦਾਂ ਤਾਂ ਨਹੀਂ ਨੀਂਦ ਆਉਂਦੀ। ਕਹਿੰਦਾ ਰਾਤ ਨੂੰ ਕਹਿੰਦਾ ਜਦੋਂ ਰੋਟੀ ਖਾ ਕੇ ਜਦੋਂ ਸਮਾਂ ਹੋ ਜਾਵੇ ਕਹਿੰਦਾ ਪਹਿਲਾਂ ਮੈਂ ਗਲਾਸੀ ਪੀ ਕੇ ਫੇਰ ਮੈਂ ਕਹਿੰਦਾ ਰਾਤ ਕੱਟਦਾ ਆ। ਡਾਕਟਰ ਕਹਿਣ ਲੱਗਾ ਉਹ ਕਹਿੰਦੇ ਨਹੀਂ, ਕਹਿੰਦੇ ਤੇਰਾ ਇਹਦੇ ਵਿੱਚ ਕੁਝ ਕਹਿੰਦੇ ਤੇਰੀ ਨਹੀਂ ਇੱਥੇ ਰਾਹ ਚੱਲਣੀ, ਤੇਰੀ ਡਿਊਟੀ ਆ। ਖੈਰ ਗੁਰਸਿੱਖ ਪਿਆਰੋ ਦੀ ਡਿਊਟੀ ਲਾ ਦਿੱਤੀ ਗਈ ਉਸ ਡਾਕਟਰ ਦੀ, ਤੇ ਗੁਰਸਿੱਖ ਪਿਆਰੋ ਡਾਕਟਰ ਦੇਖਦਾ ਗਿਆ ਸੰਤਾਂ ਨੂੰ। ਸੰਤ ਗੁਰਸਿੱਖ ਪਿਆਰੋ ਬੈੱਡ ਉੱਪਰ ਲੇਟੇ ਨੇ। ਉਹਨੇ ਜਦੋਂ ਵੇਖਿਆ ਨਾ ਡਾਕਟਰ ਨੇ, ਜਦੋਂ ਕਹਿੰਦਾ ਤਕਰੀਬ ਕਹਿੰਦਾ 2 ਵਜੇ ਦਾ ਸਮਾਂ, ਤਾਂ ਸੰਤ ਕਹਿੰਦੇ ਇੱਕਦਮ ਆਪਣੇ ਬੈੱਡ ਉੱਪਰ ਉੱਠ। ਕਹਿੰਦੇ ਬੈੱਡ ਤੋਂ ਉੱਠ ਕੇ ਤਾਂ ਕਹਿੰਦੇ ਉੱਥੇ ਇੱਕ ਬਾਲਟੀ ਜੀ ਪਈ ਸੀਗੀ, ਤਾਂ ਕਹਿੰਦੇ ਉਹਨਾਂ ਨੇ ਪਾਣੀ ਭਰ ਕੇ ਤਾਂ ਕਹਿੰਦੇ ਇਸ਼ਨਾਨ ਕਰਕੇ ਤਾਂ ਕਹਿੰਦੇ ਸੱਜ ਗਏ। and they sat upon the bed। ਤੇ ਕਹਿੰਦਾ ਮੈਂ ਵੇਖਾਂ 2 ਵਜੇ ਦੇ ਬੈਠੇ, ਤਾਂ ਕਹਿੰਦਾ 3 ਵੱਜ ਗਏ, 4 ਵੱਜ ਗਏ, 5 ਵੱਜ ਗਏ, 6 ਕਹਿੰਦੇ ਉਹ ਚੌਂਕੜਾ ਹੀ ਨਹੀਂ, ਕਹਿੰਦੇ ਉਹ ਉੱਠੇ ਹੀ ਨਹੀਂ, ਚੌਂਕੜੀ ਤੋਂ ਕਹਿੰਦੇ ਉੱਠੇ ਹੀ ਨਹੀਂ। ਤਾਂ ਕਹਿੰਦਾ ਮੇਰੇ ਮਨ ਤੇ ਇੰਨਾ ਕਹਿੰਦੇ ਪ੍ਰਭਾਵ ਪਿਆ, ਕਹਿੰਦਾ ਮੈਂ ਇੱਕ ਸ਼ਰਾਬ ਪੀਣ ਵਾਲਾ। ਗੁਰਸਿੱਖ ਪਿਆਰੇ ਇਹ ਨੇ, ਇਹੋ ਜਿਹੇ ਸੰਤ ਹੋਣੇ ਚਾਹੀਦੇ, ਇਹੋ ਜਿਹਾ ਜੀਵਨ ਹੋਣਾ ਚਾਹੀਦਾ ਗੁਰਮੁਖ ਦਾ। ਤਾਂ ਡਾਕਟਰ ਸਵੇਰ ਨੂੰ ਕਹਿਣ ਲੱਗਾ ਸੰਤ ਨੂੰ, ਕਹਿੰਦਾ ਮੈਨੂੰ ਨਾਲ ਹੀ ਲੈ ਜਾਓ, ਕਹਿੰਦਾ ਮੈਨੂੰ ਅੰਮ੍ਰਿਤ ਛਕਾ ਦਿਓ। ਤੇ ਗੁਰਸਿੱਖ ਪਿਆਰੇ ਉਸ ਸ਼ਰਾਬ ਪੀਣ ਵਾਲੇ ਤੇ ਕਹਿੰਦੇ ਇੰਨੀ ਕਿਰਪਾ, ਕੇਵਲ ਸੰਤਾਂ ਦੇ ਦਰਸ਼ਨ ਕਰਕੇ ਕਿ ਮੰਨੇ ਕੀ ਗੱਤ ਕਹੀ ਨਾ ਜਾਏ। ਆਪਾਂ ਤਾਂ ਬੋਲੋਗੇ ਕਿ ਸੰਤ ਜੀ ਕੀ ਕਰਦੇ ਸੀਗੇ ਦਿਨੇ, ਪਰ ਆਪਾਂ ਨੂੰ ਕੀ ਪਤਾ ਰਾਤਾਂ ਨੂੰ ਕੀ ਸੰਤ ਕਰਦੇ ਨੇ। ਜਦੋਂ ਉਹ ਅੰਮ੍ਰਿਤ ਵੇਲੇ ਦਾ ਸਮਾਂ ਆਉਂਦਾ, ਆਪਾਂ ਨੂੰ ਕੀ ਪਤਾ ਕਿਹਦਾ ਉਹ ਬੇੜਾ ਕਹਿੰਦੇ ਬੰਨੇ ਲਾਉਂਦੇ ਨੇ। ਜਿਵੇਂ ਗੁਰੂ ਨਾਨਕ ਪਾਤਸ਼ਾਹ, ਜਿਵੇਂ ਗੁਰੂ ਨਾਨਕ ਪਾਤਸ਼ਾਹ ਲੇਟੇ ਹੋਏ ਨੇ, ਪਰ ਇੱਕ ਪਿਆਰੇ ਸਿੱਖ ਦਾ ਕਹਿੰਦੇ ਬੇੜਾ ਕਹਿੰਦੇ ਬੰਨੇ ਲਾਉਂਦੇ ਸਨ, ਕਹਿੰਦੇ ਭਾਈ ਸਨਮੁਖ ਹੋਣਾ ਦਾ। ਖੈਰ ਆਪਾਂ ਉਸ ਪਾਸੇ ਨਾ ਜਾਈਏ। ਸੋ ਇੱਕ ਯਤਨ ਹੈ, ਪਰ ਅਸਲ ਵਿੱਚ ਕਿਹਾ ਨਹੀਂ ਜਾ ਸਕਦਾ ਉਹਨਾਂ ਦੇ ਜੀਵਨ ਬਾਰੇ ਕਿ ਕਿਤਨਾ ਕਮਾਲ ਉਹਨਾਂ ਦਾ ਜੀਵਨ। ਗੁਰਸਿੱਖ ਪਿਆਰਿਓ ਬਸ ਕਿਰਪਾ ਕਰਨ, ਆਪ ਹੀ ਉਹ ਕੁਝ ਬੁਲਾ ਲੈਣ ਤਾਂ ਕੁਝ ਕਰਵਾ ਲੈਣ। ਪਹਿਲੀ ਗੱਲ ਆਪਾਂ ਕੀ ਵੇਖਣੀ ਹੈ ਕਿ ਸੰਤਾਂ ਦਾ ਕਿਹੜੇ ਸਨ ਵਿੱਚ ਜਨਮ ਹੋਇਆ। ਜਿਸ ਸਨ ਵਿੱਚ ਸੰਤ ਜਰਨੈਲ ਸਿੰਘ ਜੀ ਹੁਣਾਂ ਦਾ ਜਨਮ ਹੋਇਆ ਗੁਰਸਿੱਖ ਪਿਆਰਿਓ, it was the year of 1947, and soon as we hear this year 1947, the first thing that will come to our mind, that is the year that the partition happened in India, when the land was separated, when Pakistan was made। ਤੇ ਗੁਰਸਿੱਖ ਪਿਆਰਿਓ ਜਿਵੇਂ ਭਾਈ ਗੁਰਦਾਸ ਜੀ ਨੇ ਕਹਿਣਾ ਕੀਤਾ ਨਾ, ਜਦੋਂ ਪਾਪ ਬਾਹਲਾ ਵੱਧ ਗਿਆ ਜਦੋਂ ਧਰਤੀ ਉੱਪਰ, ਤਾਂ ਜਦੋਂ ਧਰਤੀ ਵੀ ਜਦੋਂ ਰੋਣ ਲੱਗ ਪਈ, ਤਾਂ ਜਦੋਂ ਪੁਕਾਰਿਆ ਕਿ ਮੈਂ ਤੋਂ ਹੁਣ ਇਹ ਭਾਰ ਨਹੀਂ ਸਹਿਆ ਜਾਂਦਾ, ਤਾਂ ਫਿਰ ਭਾਈ ਗੁਰਦਾਸ ਜੀ ਦੇ ਕਹਿਣ ਦੇ ਅਨੁਸਾਰ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। When the earth couldn't bear the burden of sins anymore, because there's so many akirtakan. Akirtakan meaning people that didn't appreciate the creator anymore. Then Guru Nanak Paatshah ਆਪ ਨਾਰਾਇਣ ਕਲਾਤਾਰ ਜਗ ਮੇ ਪਰਵਰਿਓ, ਤਾਂ ਆਪ ਨਾਰਾਇਣ ਕਲਾਤਾਰ ਨੂੰ ਗੁਰਸਿੱਖ ਪਿਆਰਿਓ ਆਉਣਾ ਪਿਆ ਧਰਤੀ ਉੱਪਰ। Just like this, the ਅਕਾਲ ਪੁਰਖ ਵਾਹਿਗੁਰੂ, he will keep sending his saints। ਉਹ ਆਪਣੇ ਸੰਤਾਂ ਨੂੰ ਭੇਜਦੇ ਰਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਜੀ। ਜਦੋਂ ਇਸ ਧਰਤੀ ਉੱਪਰ ਜਦੋਂ ਪਾਪ ਇੰਨਾ ਵੱਧ ਜਾਵੇ, ਜਦੋਂ 47 ਉੱਪਰ ਜਦੋਂ ਪਾਰਟੀਸ਼ਨ ਹੋਈ ਗੁਰਸਿੱਖ ਪਿਆਰਿਓ, ਆਪ ਜੀ ਨੂੰ ਸਭ ਕੁਝ ਪਤਾ ਹੈ ਕੀ ਕੁਝ ਹੋਇਆ। ਲੁੱਟ ਹੋਈ, ਮਾਰ ਹੋਈ, even rape was taking place at that time। And then when the burden came so much, and then what did Waheguru Ji Akal Purkh decide to do? Janam maran doho mein nahi jan par upkari aaye। Then Waheguru Ji decides to send a saint like who? Sant Jarnail Singh Ji Khalsa Pindrawale in the year of 1947, because the earth was crying again, because people were being snatched, our sisters were being raped. Not only, don't think when we say sisters we're thinking about Sikh girls, even Muslim girls, there are sisters too. Because if you remember Bhai Taru Singh, they went and saved a Muslim girl. And then in that year, Sant Jarnail Singh Ji came. Because what was happening in that year? Because people were deceiving each other. Because people like Jawaharlal Nehru at that time, the false promises that they made, they went against their words. They didn't stick to their word. And that's why somebody like Sant Jarnail Singh Ji Khalsa had to come
I'm not going to go too much into the political side of the movement, but we're just going to look at Sant Ji's Jivan. Gursikh Pyareo, as Sant Ji is growing up, now they've reached an age, Gursikh Pyareo. They've reached an age of about 7-8 years old. 7 ਸਾਲ ਦੀ ਉਮਰ ਹੋ ਗਈ ਸੰਤਾਂ ਦੀ. And soon as we hear these ਪੰਕਤੀਆਂ of ਭਗਤ ਕਬੀਰ ਜੀ, ਜਦੋਂ ਵੀ ਆਪਾਂ ਇਹ ਪੜ੍ਹਦੇ ਨੇ ਕਿ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ ਖੇਤ ਚੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਵੀਰ ਰਸ ਅੰਦਰ ਭਰ ਹੋ ਜਾਂਦਾ ਗੁਰਸਿੱਖ ਪਿਆਰਿਓ. We think of that warrior spirit bubbling inside of us. ਖੇਤ ਜੋ ਮਾਂਡਿਓ ਸੂਰਮਾ, that warrior that comes on the battlefield. Ab Jujan ko dao is now ready to fight. But Gursikh Pyareo, what type of fight is Bhagat Kabir ji truly speaking about? Santa di Gursikh Pyareo 7-8 ਸਾਲ ਦੀ ਉਮਰ ਹੈ. ਤਾਂ ਜਿਵੇਂ ਅਸੀਂ ਦੂਸਰੇ ਗੁਰਮੁਖਾਂ ਤੋਂ ਸੁਣਿਆ, ਸੰਤ ਇੱਕ ਦਿਨ ਗੁਰਸਿੱਖ ਪਿਆਰਿਓ ਘਰ ਆਏ ਨੇ ਸਕੂਲੋਂ. They've come back home from school. ਉਹਨਾਂ ਨੇ ਕਹਿੰਦੇ ਆਪਣਾ ਬੈਗ ਸਕੂਲ ਦਾ ਕਹਿੰਦੇ ਥੱਲੇ ਰੱਖਿਆ. ਤਾਂ ਸੰਤ ਆ ਕੇ ਕਹਿੰਦੇ ਮੰਜੀ ਤੇ ਬਹਿ ਗਏ. ਤਾਂ ਸੰਤਾਂ ਦੇ ਪਿਤਾ ਜੀ ਕਹਿਣ ਲੱਗੇ, ਕਹਿੰਦੇ ਕਿਉਂ ਭਜੰਗੀਆ? ਕਹਿੰਦੇ ਕੀ ਕਰਦਾ ਪਿਆ? ਕਹਿੰਦੇ ਬਸ ਐਵੇਂ ਹੀ ਬੈਠਾ. ਕਹਿੰਦੇ ਕਿਉਂ ਨਾ ਫੇ? ਕਹਿੰਦੇ ਜੇ ਵਿਹਲੇ ਸਮੇਂ ਕਹਿੰਦੇ ਕਿਉਂ ਨਾ ਜਪਜੀ ਸਾਹਿਬ ਦਾ ਪਾਠ ਹੀ ਕਰ ਲਿਆ ਕਰ ਭਜੰਗੀਆ. ਕਹਿੰਦੇ ਹਾਂ ਸਵੇਰ ਨੂੰ ਤਾਂ ਕਰਕੇ ਜਾਣਾ. ਕਹਿੰਦੇ 7-8 ਸਾਲ ਦੀ ਉਮਰ. ਕਹਿੰਦੇ ਪਾਠ ਕਰ ਲਿਆ ਕਰ. ਕਹਿੰਦੇ ਐਵੇਂ ਹੀ ਤੇਰੇ ਕਹਿੰਦੇ 1-2 ਘੰਟੇ ਲੰਘ ਜਾਂਦੇ ਇੱਥੇ ਬੈਠੇ ਨੂੰ. ਤਾਂ ਸੰਤਾਂ ਨੇ 7-8 ਸਾਲ ਦੀ ਉਮਰ ਹੈ ਤੇ ਗੁਰਸਿੱਖ ਪਿਆਰੋ ਉਹ ਬਹਿ ਗਏ. ਕਹਿੰਦੇ ਚੱਲ ਸਹੀ ਗੱਲ ਹੈ, ਕਹਿੰਦੇ 2 ਘੰਟੇ ਤਾਂ ਐਵੇਂ ਹੀ ਲੰਘ ਜਾਂਦੇ ਆ. ਤੇ ਜਿਹਨਾਂ ਦਾ ਅਭਿਆਸ ਹੈ ਤਾਂ ਜਪਜੀ ਸਾਹਿਬ ਦਾ ਆਮ ਕਰਕੇ ਪਾਠ ਕੋਈ 10 ਮਿੰਟ 'ਚ ਕਰ ਲੈਂਦਾ, ਕੋਈ 15 ਮਿੰਟ 'ਚ ਕਰ ਲੈਂਦਾ. ਉਹਨਾਂ ਨੇ ਗੁਰਸਿੱਖ ਪਿਆਰੋ ਇੱਕ ਪਾਠ ਕਰਨ ਲੱਗ ਪਏ ਆਪਣੇ ਪਿਤਾ ਜੀ ਦਾ ਬਚਨ ਮੰਨ ਕੇ. ਕੁਝ ਕੁ ਦਿਨ ਲੱਗੇ ਕਿ ਉਹਨਾਂ ਦੇ ਮਨ ਵਿੱਚ ਆਪ ਹੀ ਖਿਆਲ ਆਇਆ ਕਿਉਂ ਨਾ ਮਨਾ ਮੈਂ 2 ਕਰ ਲਿਆ ਕਹਾਂ. ਥੋੜੇ ਸਮੇਂ ਦੇ ਵਿੱਚ ਹੀ ਜਦੋਂ ਘਰ ਆਉਣ ਸਕੂਲ ਤੋਂ ਤਾਂ ਕਹਿੰਦੇ 5 ਜਪਜੀ ਸਾਹਿਬ ਦੇ ਪਾਠ ਕਰਨ ਲੱਗ ਪਏ. ਕਿ ਅਸਲ ਰੂਪ ਵਿੱਚ ਇਹਦਾ ਹੁਣ ਆਪਾਂ ਅਰਥ ਕੀ ਕਰਨਾ ਇਸ ਸ਼ਬਦ ਦਾ ਕਿ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਕਿ ਛੋਟੀ ਉਮਰ ਤੋਂ ਲੈ ਕਰਕੇ ਹੀ ਕਿ ਗਗਨ ਦਾ ਆਪਾਂ ਇੱਥੇ ਕੀ ਅਰਥ ਕਰਨਾ ਗੁਰਸਿੱਖ ਪਿਆਰਿਓ ਕਿ ਮਨ ਰੂਪ ਗਗਨ ਦੇ ਅੰਦਰ. ਗਗਨ ਮੀਨ ਸਕਾਈ, ਗਗਨ ਦਾ ਭਾਵ ਆਕਾਸ਼, ਪਰ ਇੱਥੇ ਮਨ ਰੂਪ ਆਕਾਸ਼ ਦੇ ਅੰਦਰ ਸੰਤ ਜਰਨੈਲ ਸਿੰਘ ਜੀ ਛੋਟੀ ਉਮਰ ਦੇ ਵਿੱਚ ਕੀ ਕਰਦੇ ਨੇ? ਗਗਨ ਦਮਾਮਾ ਬਾਜਿਓ, ਦਮਾਮਾ ਭਾਵ ਦ ਡਰਮਸ, ਢੋਲ ਵਜਾਉਣ ਲੱਪੇ. ਹੁਣ ਆਪਾਂ ਸੋਚੂਗੇ ਕਿਹੜਾ ਢੋਲ ਵਜਾਉਣ ਲੱਪੇ ਕਿ ਗਗਨ ਦਮਾਮਾ ਵਿਦਿਨ ਦੇ ਮਾਈਂਡ ਢੋਲ ਵਜਾਉਣ ਲੱਪੇ. ਗੁਰਸਿੱਖ ਪਿਆਰਿਓ ਕਾਹਦਾ ਸ਼ਬਦ ਰੂਪ ਢੋਲ ਵੱਜਣ ਲੱਪੇ ਉਹਨਾਂ ਦੇ ਮਨ ਅੰਦਰ. They're beating the drum of the Guru's Bani, of the Shabad within their mind at such an early age. And what is happening? Pareo nisane kao. Pareo nisane nishana. Nishana ਉਹਨਾਂ ਨੇ ਮਨ ਬਣਾ ਲਿਆ. Kao meaning when they are inflicting. ਗੁਰਸਿੱਖ ਪਿਆਰਿਓ when they're inflicting a wound. ਉਹਦੇ ਅੰਦਰ ਚੋਟ ਲੱਗਣ ਲੱਪੀ ਮਨ ਦੇ ਉੱਪਰ. ਕਾਹਦੇ ਉੱਪਰ ਚੋਟ ਲੱਗਣ ਲੱਪੀ? ਜਦੋਂ ਹੁਣ ਸ਼ਬਦ ਅੰਦਰ ਬਹਿਣ ਲੱਗ ਗਿਆ ਤਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਅੰਦਰੋਂ ਮਰਨ ਲੱਗ ਪਿਆ. ਨਾਓ ਸ਼ਬਦ ਇਜ਼ ਕਮਿੰਗ ਇਨ ਅਟੈਕਿੰਗ ਐਂਗਰ. ਗੁਰੂ ਦੇ ਬੋਲ ਹੁਣ ਕ੍ਰੋਧ ਨੂੰ ਆ ਕੇ ਵਾਰ ਕਰ ਰਹੇ ਨੇ ਕਰਕੇ ਉਹਨਾਂ ਦਾ ਸ਼ਬਦ ਹੁਣ ਅੰਦਰ ਮਨ ਵਿੱਚ ਵੱਜ ਰਿਹਾ. ਗੁਰਸਿੱਖ ਪਿਆਰਿਓ ਖੇਤ ਜੋ ਮਾਂਡਿਓ ਸੂਰਮਾ, which battlefield did they come upon first? Before, ਜਦੋਂ ਸ਼ਸਤਰ ਚੱਕਣ ਤੋਂ ਪਹਿਲਾਂ, before they even came upon the true battlefield, ਪਰ ਪਹਿਲਾਂ they were on the battlefield when of the battlefield with the ਪੰਜ ਚੋਰ they were fighting. ਡਟ ਕੇ ਲੜੇ ਪਹਿਲਾਂ. ਆਪਾਂ ਗੱਲ ਕਰਦੇ ਹਾਂ ਸੰਤ ਸਿਪਾਹੀ ਦੀ. ਗੁਰਸਿੱਖ ਪਿਆਰਿਓ ਜਦੋਂ ਕੋਈ ਵੀ ਗੁਰੂ ਦਾ ਲਾਡਲਾ ਜਦੋਂ ਆਪਣੇ ਸਵੇਰ ਦੇ ਸਮੇਂ ਜਦੋਂ ਨਿਤਨੇਮ ਕਰਕੇ ਹਟਦਾ ਨਾ, ਜਦੋਂ ਗੁਟਕਾ ਸਾਹਿਬ ਹੱਥ ਵਿੱਚ ਫੜਿਆ ਤਾਂ ਉਸ ਸਮੇਂ ਸੰਤ ਆ. ਪਰ ਆਪਾਂ ਸੋਚਦੇ ਜਿਸ ਸਮੇਂ ਉਹਨੇ ਕਿਰਪਾਨ ਹੱਥ ਵਿੱਚ ਫੜ ਲਈ ਤਾਂ ਉਸ ਸਮੇਂ ਉਹ ਸਿਪਾਹੀ ਬਣ ਗਿਆ. ਗੁਰਸਿੱਖ ਪਿਆਰਿਓ ਉਸ ਤੋਂ ਪਹਿਲਾਂ ਵੀ ਆਪਾਂ ਗੁਟਕਾ ਜਦੋਂ ਥੱਲੇ ਰੱਖਿਆ ਤਾਂ ਸਿਪਾਹੀ ਉਸੇ ਵੇਲੇ ਹੀ ਬਣ ਜਾਣਾ ਆ. ਯਾਦ ਰੱਖਿਓ ਗੁਰਸਿੱਖ ਪਿਆਰਿਓ ਉਸੇ ਵੇਲੇ. ਪਤਾ ਕਿਉਂ? ਕਰਕੇ ਜਦੋਂ ਕੋਈ ਗੁਰਸਿੱਖ ਪਿਆਰਾ ਜਦੋਂ ਆਪਣੀ ਬਾਣੀ ਪੜ੍ਹ ਕੇ ਹਟਦਾ ਹੈ ਨਾ ਤਾਂ ਉਧਰੋਂ ਉਹਦੀ ਘਰ ਵਾਲੀ ਉਹਨੂੰ 2 ਗਾਲਾਂ ਕੱਢਣ ਲੱਗ ਪਵੇ ਤਾਂ ਉਧਰੋਂ ਫਿਰ ਉਸੇ ਸਮੇਂ ਹੀ ਕ੍ਰੋਧ ਨੇ ਨਾਲ ਜੂਝਣ ਲੱਗ ਪੈਣਾ. ਗੁਰਸਿੱਖ ਪਿਆਰਿਓ
ਸਿਪਾਹੀ ਉਸੇ ਸਮੇਂ ਹੀ ਬਾਣ ਦਾ ਗੋਟਕਾ ਜਦੋਂ ਵੀ ਥੱਲੇ ਰੱਖ ਦਿੱਤਾ, ਉਦੋਂ ਹਾਰਨਾ ਨਹੀਂ ਕ੍ਰੋਧ ਦੇ ਨਾਲ। A Sikh is to be a ਸਿਪਾਹੀ, is to be a warrior at all times। ਮਨ ਨਹੀਂ ਡੋਲਣਾ ਕਿ ਜਦੋਂ ਬਾਣੀ ਪੜ੍ਹ ਲਈ ਤਾਂ ਮੈਂ ਹੁਣ ਕੰਮ ਕਰਨ ਚੱਲਾਂ, ਕਿ ਐਦਾਂ ਨਾ ਹੋਵੇ ਕਿਤੇ ਕਿ ਮੇਰਾ ਮਨ ਡੋਲ ਜਾਵੇ within greed, ਲੋਭ ਵਿੱਚ ਨਾ ਕਿਤੇ ਮੇਰਾ ਮਨ ਭਾਰੀ ਹੋ ਜਾਵੇ ਕਿ ਹਾਂ ਉੱਥੇ ਵੀ ਗੁਰਸਿੱਖ ਪਿਆਰੋ ਉੱਥੇ ਸਿਪਾਹੀ ਬਣਨਾ, ਉੱਥੇ ਫੇਰ ਆਪਾਂ ਗੁਣ ਪੈਦਾ ਕਰਨਾ of contentment, ਸੰਤੋਖ ਦਾ ਉੱਥੇ ਗੁਣ ਪੈਦਾ ਕਰਕੇ ਤਾਂ ਆਪਾਂ ਲੜਨਾ ਜੂਝਣਾ ਉਦੋਂ ਲੋਭ ਦੇ ਨਾਲ, ਸਿਪਾਹੀ ਬਣਨਾ ਦੇਣੇ। ਸੋ ਖੈਰ ਗੁਰਸਿੱਖ ਪਿਆਰੋ, ਪਹਿਲਾਂ ਸੰਤ ਜਰਨੈਲ ਸਿੰਘ ਜੀ ਹੋਣੀ ਪਹਿਲਾਂ ਸ਼ਬਦ ਦਾ ਅਭਿਆਸ ਕਰਨ ਲੱਗੇ, ਪਹਿਲਾਂ ਇਸ ਚੀਜ਼ਾਂ ਨੂੰ ਮਾਰਨ ਲੱਗੇ ਆਪਣੇ ਅੰਦਰੋਂ। That's the battlefield they first went upon। And now if we look further, ਗੁਰਸਿੱਖ ਪਿਆਰੋ ਤਾਂ ਇੱਕ ਸਮਾਂ ਆਇਆ ਤਾਂ ਉਹਨਾਂ ਦੇ ਜਿਹੜੇ ਪਿਤਾ ਜੀ ਸੀ ਨਾ, ਉਹਨਾਂ ਦੇ ਪਿਤਾ ਜੀ ਭਾਈ ਜੋਗਿੰਦਰ ਸਿੰਘ ਜੀ ਉਹਨਾਂ ਦਾ ਨਾਮ, ਮਾਤਾ ਨਿਹਾਲ ਕੌਰ ਉਹਨਾਂ ਦੀ ਮਾਤਾ ਜੀ ਦਾ ਨਾਮ, ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦਾ ਨਾ ਉਹਨਾਂ ਦੇ ਵੀ ਮਾਤਾ ਜੀ ਦਾ ਮਾਤਾ ਨਿਹਾਲ ਕੌਰ ਹੀ ਸੀ ਨਾਮ। ਉਹਨਾਂ ਦੇ ਜਿਹੜੇ ਪਿਤਾ ਜੀ ਸੀ ਨਾ ਉਹ ਸੰਗਤ ਕਰਦੇ ਸਨ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ। ਤੇ ਇੱਕ ਵਾਰੀ ਸੰਤ ਉਹਨਾਂ ਦੇ ਪਿੰਡ ਨੂੰ ਆ ਗਏ, ਰੋੜੇ ਪਿੰਡ ਉਹਨਾਂ ਦਾ। ਰੋੜੇ ਪਿੰਡ ਨੂੰ ਜਦੋਂ ਆਏ ਨਾ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਗੁਰਸਿੱਖ ਪਿਆਰਿਓ, ਤਾਂ ਬਾਬਾ ਗੁਰਬਚਨ ਸਿੰਘ ਜੀ 7 ਭਰਾ ਸਨ। ਇਹ ਬਾਬਾ ਜਰਨੈਲ ਸਿੰਘ ਜੀ ਹੋਣੇ 7 ਭਰਾ। 7 ਭਰਾਵਾਂ ਵਿੱਚ ਜਦੋਂ ਬਾਬਾ ਗੁਰਬਚਨ ਸਿੰਘ ਜੀ ਆਏ ਤਾਂ ਕਹਿਣ ਲੱਗੇ ਭਾਈ ਜੋਗਿੰਦਰ ਸਿੰਘ ਜੀ ਹੁਣਾਂ ਨੂੰ, ਕਹਿੰਦੇ ਕਿਉਂ ਨਾ ਕਹਿੰਦੇ ਅਸੀਂ ਇੱਕ ਭੁਜੰਗੀ ਅਸੀਂ ਲੈ ਚੱਲੀਏ। ਬਾਬਾ ਜੋਗਿੰਦਰ ਸਿੰਘ ਜੀ ਹੁੰਦੇ ਨੇ ਹੱਥ ਜੋੜਦੇ, ਉਹਨਾਂ ਨੇ ਹੱਥ ਜੋੜ ਦਿੱਤੇ, ਕਹਿੰਦੇ 7 ਵਚਨ ਕਹਿੰਦੇ ਤੁਸੀਂ ਦੇਖ ਲਓ ਜਿਹੜਾ ਵੀ ਤੁਹਾਨੂੰ ਠੀਕ ਲੱਗਦਾ। ਤਾਂ ਬਾਬਾ ਗੁਰਬਚਨ ਸਿੰਘ ਜੀ ਹੁਣਾਂ ਨੇ ਨਾ ਆਪਣਾ ਹੱਥ ਬਾਬਾ ਜਰਨੈਲ ਸਿੰਘ ਜੀ ਦੇ ਮੋਢੇ ਤੇ ਰੱਖ ਕੇ ਕਹਿੰਦੇ ਅਸੀਂ ਇਹਨੂੰ ਲੈ ਚੱਲੀਏ। ਕਹਿੰਦੇ should we take him, can we take him? ਬਾਬਾ ਜੀ ਕਹਿੰਦੇ, ਬਾਬਾ ਜੋਗਿੰਦਰ ਸਿੰਘ ਹੋਣੇ ਕਹਿੰਦੇ ਆਪ ਜੀ ਦੇ ਨੇ ਸਾਰੇ, ਜਿਹੜਾ ਮਰਜੀ ਲੈ ਕੇ ਜਾਓ। ਗੁਰਸਿੱਖ ਪਿਆਰੇ, ਜਦੋਂ ਬਾਬਾ ਜਰਨੈਲ ਸਿੰਘ ਜੀ ਹੋਣੀ ਜਦੋਂ ਗਏ ਨਾ, ਉੱਥੇ ਉਹਨਾਂ ਦੀ ਪੜ੍ਹਾਈ ਸ਼ੁਰੂ ਹੋਈ, ਸੰਥਿਆ ਲਈ ਬਾਬਾ ਗੁਰਬਚਨ ਸਿੰਘ ਜੀ ਹੋਣਾ ਤੋਂ ਆਪ। ਸਮਾਂ ਲੰਘਦਾ ਗਿਆ ਗੁਰਸਿੱਖ ਪਿਆਰਾ, ਆਪਾਂ ਸਮਾਂ ਵੀ ਆਪਣਾ ਥੋੜਾ ਆਪਾਂ ਬਾਲਾ ਵਿਸਥਾਰ ਵਿੱਚ ਨਹੀਂ ਜਾਣਾ, we're gonna keep it just surface level। ਪਰ ਸਮਾਂ ਲੰਘਦਾ ਗਿਆ ਤਾਂ ਬਾਬਾ ਜਰਨੈਲ ਸਿੰਘ ਜੀ ਹੋਣੀ ਸੇਵਾ ਵਿੱਚ ਡਟੇ, ਗੁਰਬਾਣੀ ਪੜ੍ਹਦੇ ਰਹੇ। ਪਰ ਇੱਕ ਦਿਨ ਉਹਨਾਂ ਦੇ ਮਨ ਵਿੱਚ ਖਿਆਲ ਆਇਆ, ਇੱਕ ਦਿਨ ਗੁਰਸਿੱਖ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਕਿ ਮੇਰੇ ਉੱਪਰ ਕਿਰਪਾ ਕਰਨ ਸੰਤ ਮਹਾਂਪੁਰਖ ਬਾਬਾ ਗੁਰਬਚਨ ਸਿੰਘ, ਮੇਰੇ ਉੱਪਰ ਮਿਹਰ ਹੋ ਜਾਵੇ। ਉਹਨਾਂ ਦੇ ਮਨ ਵਿੱਚ ਆਇਆ। ਉਹਨਾਂ ਨੇ ਪਤਾ ਕਿਹਨੂੰ ਜਾ ਕੇ ਪੁੱਛਿਆ, ਉੱਥੇ ਬਾਬਾ ਕਰਤਾਰ ਸਿੰਘ ਹੋਣਾ ਕੋਲ ਗਏ। ਕਹਿੰਦੇ ਤੁਸੀਂ ਹਜੂਰੀ ਸੇਵਾ ਦੇ ਵਿੱਚ ਆ, ਕਹਿੰਦੇ ਬਾਬਾ ਗੁਰਬਚਨ ਸਿੰਘ ਹੋਣਾ ਦੇ ਨਾਲ, ਕਹਿੰਦੇ ਮੈਨੂੰ ਕੁਝ ਦੱਸੋ, ਕਹਿੰਦੇ ਮੇਰੇ ਉੱਪਰ ਮਿਹਰ ਹੋ ਜਾਵੇ। ਸੰਤ ਜਰਨੈਲ ਸਿੰਘ ਜੀ ਕਹਿਣ ਲੱਗੇ, ਕਹਿੰਦੇ ਸੰਤ ਮੇਰੇ ਉੱਪਰ ਕਹਿੰਦੇ ਕਿਤੇ ਕਿਰਪਾ ਕਰ ਦੇਣ, ਮੇਰੇ ਉੱਪਰ ਵੀ ਨਜ਼ਰ ਪੈ ਜਾਵੇ। ਤੇ ਸੰਤ ਕਰਤਾਰ ਸਿੰਘ ਹੋਣੀ ਕਹਿਣ ਲੱਗੇ, ਕਹਿੰਦੇ ਮਹਾਂਪੁਰਖ ਪਿਆਰਿਓ ਜੁਗਤੀ ਦਿੰਦੇ ਨੇ ਮਿਲਾਪ ਦੀ, ਸੰਤ ਸਹਾਈ ਰਾਮ ਕੇ, ਉਹ ਸਹਾਇਤਾ ਕਰਦੇ ਨੇ ਰਾਮ ਨੂੰ ਮਿਲਣ ਵਾਸਤੇ ਮਹਾਂਪੁਰਖ ਪਿਆਰੇ। ਤੇ ਸੰਤ ਜਰਨੈਲ ਸਿੰਘ ਜੀ ਕਹਿਣ ਲੱਗੇ, ਕਹਿੰਦੇ ਬਾਬਾ ਕਰਤਾਰ ਸਿੰਘ ਉਹਨਾਂ ਨੂੰ ਜਦੋਂ ਹਾਲੇ ਸੇਵਾ ਵਿੱਚ ਸੀਗੇ, ਕਹਿੰਦੇ ਮੈਨੂੰ ਕੋਈ ਜੁਗਤੀ ਦੱਸੋ। ਤਾਂ ਬਾਬਾ ਕਰਤਾਰ ਸਿੰਘ ਕਹਿਣ ਲੱਗੇ, ਕਹਿੰਦੇ ਤੁਸੀਂ ਸਵੇਰ ਨੂੰ ਚੱਲ ਜਾਣਾ, ਕਹਿੰਦੇ ਤੁਸੀਂ ਸਵੇਰ ਦੇ ਸਮੇਂ ਚੱਲ ਜਾਣਾ, ਕਹਿੰਦੇ ਅੰਮ੍ਰਿਤ ਵੇਲੇ ਦੇ ਸਮੇਂ। ਤੇ ਕਹਿੰਦੇ ਸੰਤ ਉਦੋਂ ਸਹਿਜ ਪਾਠ ਕਰਦੇ ਹੁੰਦੇ ਨੇ, ਕਹਿੰਦੇ ਬਾਬਾ ਗੁਰਬਚਨ ਸਿੰਘ ਜੀ ਉਹਨਾਂ ਤੋਂ ਸਹਿਜ ਪਾਠ ਕਰਦੇ ਹੁੰਦੇ, ਤੁਸੀਂ ਉੱਥੇ ਜਾ ਕੇ ਖੜੇ ਹੋ ਜਾਣਾ, ਬਸ ਬੋਲਣਾ ਕੁਝ ਨਹੀਂ। ਤੇ ਜੇ ਕਿਤੇ ਤੇਰੇ ਵੱਲ ਜਦੋਂ ਦੇਖੂਗੇ ਨਾ, ਉਦੋਂ ਤੂੰ ਬੇਨਤੀ ਕਰਦੀ ਕਿ ਮੇਰੇ ਤੇ ਕਿਰਪਾ ਕਰ ਦੋ। ਕਹਿੰਦੇ ਪਰ ਉਹਨਾਂ ਨੇ ਪਹਿਲਾਂ ਤੈਨੂੰ ਭਜਾਉਣਾ ਆ, ਕਹਿੰਦੇ ਪਰਖ ਹੋਣੀ ਤੇਰੀ ਪਹਿਲਾਂ। ਕਹਿੰਦੇ ਉਹਨੇ ਕਹਿਣਾ ਦੌੜ ਜਾ ਚੱਲ, ਕਹਿੰਦੇ ਪਰ ਉੱਥੋਂ ਹਿੱਲੀ ਨਾ, ਜਿੰਨੇ ਮਰਜੀ ਡੰਡੇ, ਕਹਿੰਦੇ ਹਿੱਲੀ ਨਾ ਤੂੰ ਉੱਥੋਂ। ਐਵੇਂ ਹੀ ਗੁਰਸਿੱਖ ਪਿਆਰਿਓ, ਬਾਬਾ ਜਰਨੈਲ ਸਿੰਘ ਨਾ ਹਲੇ ਛੋਟੀ ਉਮਰ ਆ, they're in their late teens now। ਬਾਬਾ ਜਰਨੈਲ ਸਿੰਘ ਜੀ ਹੁਣੀ ਸਵੇਰ ਨੂੰ ਜਾ ਕੇ ਅੰਮ੍ਰਿਤ ਵੇਲੇ ਬਾਬਾ ਗੁਰਬਚਨ ਸਿੰਘ ਜੀ ਸਹਿਜ ਪਾਠ ਵਿੱਚ ਜੁੜੇ ਨੇ, ਤਾਂ ਬਾਬਾ ਜਰਨੈਲ ਸਿੰਘ ਜੀ ਜਾ ਕੇ ਉੱਥੇ ਖੜੇ ਹੋ ਗਏ। ਗੁਰਸਿੱਖ ਪਿਆਰਿਓ, ਤਾਂ ਗਿਆਨੀ ਗੁਰਦੇਵ ਸਿੰਘ ਜੀ ਆ, ਉਹਨਾਂ ਦੇ ਇੱਕ ਵਿਦਿਆਰਥੀ ਸਾਡੇ UK ਉੱਥੇ ਸਾਊਥ ਹਾਲ ਵਿੱਚ ਰਹਿੰਦੇ ਨੇ, ਉਹ ਦੱਸਦੇ ਹੁੰਦੇ ਸਨ ਕਿ ਉਹ ਚੌਰ ਸਾਹਿਬ ਦੀ ਸੇਵਾ ਵਿੱਚ ਹੁੰਦੇ ਸਨ। ਤਾਂ ਸੰਤਾਂ ਨੇ ਜਦੋਂ ਸਹਿਜ ਪਾਠ ਪੜ੍ਹ ਕੇ ਤਾਂ ਫਿਰ
इस अंग उपर जिस अंग उपर यह जिहड़ी पंक्ति है ना, जिहड़ी तुहानूं इत्थे दिसदी है लिखी हुई, संतां ने कहंदे यह पंक्ति दुआरा दुआरा पढ़ी जानी बाबा गुरबचन सिंह होना ने। जदों ये पंक्ति आ जानी तो उन्होंने कहंदे हौली हौली पढ़ी जानी कि दर्शन देखत दुख नसे। कहंदे अद्धा अद्धा पौना पौना घंटा लंघ जाना, कहंदे नाल रोई जाना संतां ने, बाबा गुरबचन सिंह होना ने करके संत बैरागी हुंदे ने। कहंदे नाले रोई जाना नाले सतगुरु वाल वेखी जाना कि दर्शन देखत दुख नसे। कहंदे हे गरीब नवाज, हे गुरु ग्रंथ साहब जी महाराज, कहंदे आप जी दे दर्शन करके कहंदे तुसी मेरे दुखां नूं ही कहंदे नाश करके रख दिंदे आ। दर्शन देखत दुख नसे, दर्शन देखत दुख पढ़ी जाना पढ़ी जाना। संत जरनैल सिंह जी हुणे उत्थे खड़े ने। जदों संत जी कहंदे बाबा गुरबचन सिंह ये पंक्ति पढ़ के हटे तो इधर वेख्या तो कहते भुचंगिया तू किवें अज किवें आ गया। तो बाबा जरनैल सिंह जी कहने लगे, कहंदे कृपा कर तू मेरे ऊपर, कहंदे मेहर कर तू मेरे ऊपर। कहंदे जा भाजा भुचंगिया, जा अपने काम लग जाके, खड़े रह, हिले नहीं। आधा घंटा लंघ गया, घंटा लंघ गया तो संतां ने फिर वेख्या, कहंदे क्यों भुचंगिया तू हले भी खड़ा। कहंदे जरूर तेनों कहंदे करतार सिंह ने भेजिया होना, कहंदे तेनों करतार सिंह ने दस्सिया होना कि तू हिली ना उत्थों। कहंदे अच्छा, कहंदे किरपा चाहिदी आ, कहंदे जा जाके, कहंदे तेनों उन्होंने मन विच अंदर सोचा कहंदे इनू काम ला दीए। हाउ ढाडी वे कार कारे लाया। गुरु नानक पातशाह कहंदे उस अकाल पुरख ने मैनू भी वेलण नूं कहंदे काम ला दिता। इन्नी निमरता असल रूप में वो तो आप नारायण कलाकार, पर गुरु नानक पातशाह अपने बारे कह रहे हैं कि मैनू उस अकाल पुरख ने मैनू काम ला दिता, उहदी सिफत सलाह विच दिन रात मैनू ला दिता। कहंदे जा भुचंगिया, कहंदे जाके आसा दी वार दी बाणी सिख जाके, कहंदे लग जो इनू महीना। गुरसिख पिर सवेर दा अमृत वेले दा समा, तो कहंदे आई ना कहंदे मेरे सामने, जद तक कहंदे याद नहीं की बाणी। गुरसिख पैरों तो शाम का समा होया, सारा दिन लंघ गया। गुरसिख पैर रहरा साहब दे पाठ होए ने, बाद कीर्तन होया तो संत जरनैल सिंह जी हुणी जाके सामने खड़े हो गए बाबा गुरबचन सिंह दे अगे। कहंदे मैं तेनों दस्सिया सी भुचंगिया तू जाके बाणी याद कर, तू फिर इत्थे सामने साडे खड़ा हो गया। तो बाबा जरनैल सिंह जी ने गुरसिख पैर अत की निमरता दे विच ना 8 घंटे कहंदे समा लंघिया सीगा इत्थे। 8 घंटिया के बाद इन आफ्टर 8 आवर्स बाबा जरनैल सिंह जी अपना सीस नीमा करके तो हाथ जोड़ के 8 घंटिया बाद कहंदे महाराज की कृपा, आप जी की कृपा ना कहंदे याद हो गई। कहंदे बाणी कंठ कर लिया, आसा दी वार दी बाणी 8 घंटिया विच। तो बाबा गुरबचन सिंह जी खालसा भिंडरा वाले कहन लगे, कहंदे अच्छा भुचंगिया, कहंदे दिमाग बड़ा तेरा, बड़ा दिमाग तेरा। कहंदा जा जाके कहंदे 5 ग्रंथी वे कहंदे याद कर, कहंदे लगा रहूगा, लंघ जू कहंदे 6 महीने ये। गुरसिख प्यारे हो, संत जरनैल सिंह क्यों आपां आखदे हां, ये पहला संत सन। दखनी ओंकार की बाणी गुरसिख पर 1 दिन दे विच याद की। सुखमनी साहब की बाणी 13 दिनां विच याद की। संत जरनैल सिंह जी होना ने सीस झुकदा कि नहीं झुकदा। आखदी सन कि यह कांग्रेस के एजेंट ने कोई कर सकता एजेंट इहो जिहा काम। गुरसिख प्यारिओ आपां आप सोचीए, सिद्ध गोष्ठ की बाणी 1 दिहाड़ी दे विच संतां ने याद कर ली। प्यारिओ बाणी तो उन्हां दे रोम रोम विच वसदी सीगी। संत जरनैल सिंह जी होना दे सारा सारा दिन सारी रात चौंगड़ा ला के बैठे रहना। गुरसिख प्यारे कितना कुछ बराग सीगा संत जरनैल सिंह जी होना दे अंदर। प्यारे इस तरह ना एक दिन सिंह कट्ठे होके ये हजूर साहब चल गए। प्यारे कई अजकल ना इहो जिहियां गल्लां मनदे नहीं, कई अजकल इहो जिहियां गल्लां मनदे नहीं, पर प्यारिओ सुनो गुरमुखां दियां कहानी। लिसन टू द साखीज ऑफ दिस गुरमुख्स। गुरसिख प्यारो दास नूं जिहड़े महापुरखां ने संथਿਆ ਦਿੱਤੀ ना, गुरबाणी जिन्हें ने सिखाई दास नूं, जिन्हें महापुरखां ने बाबा गर्जन सिंह जी होने
ਅਸੀਂ ਆਪ ਅੱਖੀ ਵੇਖਿਆ, ਅਸੀਂ ਉੱਥੇ ਬਹਿ ਕੇ ਪੋਥੀ ਵਿੱਚੋਂ ਪਾਠ ਕਰਦੇ ਨੇ ਤੇ ਉਧਰੋਂ ਅਸੀਂ ਸਮਝਦੇ, ਮੇਰੀ ਉਮਰ ਉਦੋਂ ਤਕਰੀਬਨ 17-18 ਸਾਲ ਦੀ, ਮੇਰੇ ਮਨ ਵਿੱਚ ਕਿ ਸੰਤ ਸੌਂ ਗਏ ਨੇ, ਸੰਤ ਤਾਂ ਘਰਾੜੇ ਮਾਰਦੇ ਨੇ, ਦੇਖਣ ਵਿੱਚ ਐਵੇਂ ਲੱਗਦਾ, ਆਵਾਜ਼ ਵੀ ਘਰਾੜੇ ਦੀ ਆ ਰਹੀ, ਪੈਰਿਓ ਅਸੀਂ ਪਾਠ ਹੌਲੀ ਕਰਨ ਲੱਗ ਪਏ। ਤੇ ਜਦੋਂ ਵੇਖਿਆ ਨਾ, ਅਸੀਂ ਜਦੋਂ ਮਹਾਂਪੁਰਖਾਂ ਦੇ ਖਿਆਲ ਦੇ ਨਾਲ, ਜਦੋਂ ਗਹੁ ਦੇ ਨਾਲ ਵੇਖਿਆ, ਤਾਂ ਗੁਰਸਿੱਖਿਓ ਹੈ ਸੁੱਤੇ ਨੇ, ਪਰ ਉਹਨਾਂ ਦੀ ਰਸਨਾ ਹਿਲਦੀ ਹੈ। ਤਾਂ ਕੀ ਆਵਾਜ਼ ਸੁਣੀ? ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਗੁਰਸਿੱਖ ਪਿਆਰੋ, ਸਾਨੂੰ ਲੱਗਦੇ ਨੇ ਸੁੱਤੇ, ਪਰ ਉਸ ਨੀਂਦ ਵਿੱਚ ਵੀ, ਉਸ ਅਵਸਥਾ ਵਿੱਚ ਫੇਰ ਵੀ ਉਸ ਗੁਰੂ ਨਾਨਕ ਨੂੰ ਧੰਨ ਕਹਿ ਰਹੇ ਨੇ। ਧੰਨ ਆ ਤੂੰ ਗੁਰੂ ਨਾਨਕ, ਧੰਨ ਆ ਤੂੰ ਗੁਰੂ ਨਾਨਕ। ਗੁਰਸਿੱਖ ਪਿਆਰੋ, ਐਵੇਂ ਹੀ ਸੰਤ ਜਰਨੈਲ ਸਿੰਘ ਜੀ ਹੋਣੀ ਹਲੇ ਜਥੇਦਾਰ ਬਣਨ ਤੋਂ ਪਹਿਲੀਆਂ ਦੀਆਂ ਗੱਲਾਂ ਆ। ਇਹ ਹਜੂਰ ਸਾਹਿਬ ਚੱਲ ਗਏ ਨੇ ਗੁਰਸਿੱਖ ਪਿਆਰਿਓ, ਸਿੰਘਾਂ ਦੇ ਨਾਲ ਇਹਨਾਂ ਨੇ ਬਹਿ ਕੇ ਸਿੰਘਾਂ ਨੂੰ ਸੰਤ ਜਰਨੈਲ ਸਿੰਘ ਜੀ ਕਹਿਣ ਲੱਗੇ, ਕਹਿੰਦੇ ਸਿੰਘੋ ਅੱਜ ਕਹਿੰਦੇ ਆਪਾਂ ਸਾਰੀ ਰਾਤ ਬੈਠਾਂਗੇ, ਕਹਿੰਦੇ ਆਪਾਂ ਅੱਜ ਸਾਰੀ ਰਾਤ ਬੈਠਾਂਗੇ, ਕਿ ਆਪਾਂ ਮੂਲ ਮੰਤਰ ਦਾ ਜਾਪ ਕਰਾਂਗੇ ਆਪਾਂ ਸਾਰੀ ਰਾਤ ਬਹਿ ਕਰਕੇ। ਸਿੰਘਾਂ ਨੇ ਕਹਿੰਦੇ ਠੀਕ ਆ। ਗੁਰ ਭਾਈ ਸਨ ਸਾਰੇ ਆਪਸ ਵਿੱਚ। ਇੱਕ ਸਿੰਘ ਜਿਹੜਾ ਉਹਨਾਂ ਦੇ ਵਿੱਚੋਂ ਸੀਗਾ ਨਾ ਨਾਲ, ਉਹਨੇ ਇਹ ਗੱਲ ਆਪ ਦੱਸੀ। ਉਸ ਸਿੰਘ ਨੇ ਆਪ ਗੱਲ ਦੱਸੀ ਤਾਂ ਕਹਿੰਦੇ, ਤੇ ਜਦੋਂ ਪ੍ਰਸ਼ਾਦਾ ਛਕਣ ਲੱਗੇ ਨਾ, ਸ਼ਾਮ ਦਾ ਪ੍ਰਸ਼ਾਦਾ ਜਦੋਂ ਛਕਣ ਲੱਗੇ, ਤੇ ਕਹਿੰਦੇ ਆਪ ਤਾਂ ਸੰਤਾਂ ਨੇ ਕਹਿੰਦੇ ਅੱਧਾ ਪ੍ਰਸ਼ਾਦਾ ਛਕਿਆ ਬਾਬਾ ਜਰਨੈਲ ਸਿੰਘ ਹੋਣਾ ਨੇ, ਤੇ ਜਿਹੜੇ ਨਾਲ ਸਿੰਘ ਸੀ ਨਾ, ਉਹਨਾਂ ਨੂੰ ਸਿੰਘਾਂ ਨੂੰ ਉਹਨਾਂ ਨੇ 2-2 3-3 ਪ੍ਰਸ਼ਾਦੇ ਛਕ ਲਏ, ਆਪ ਅੱਧਾ ਪ੍ਰਸ਼ਾਦਾ ਛਕਿਆ। ਤੇ ਦੂਸਰੇ ਸਿੰਘ ਕਹਿਣ ਲੱਗੇ, ਕਹਿੰਦੇ ਜਦੋਂ ਬੈਠੇ ਨਾ ਅਸੀਂ ਰਾਤ ਨੂੰ ਚੌਂਕੜੇ ਲਾ ਲਏ, ਤਾਂ ਕਹਿੰਦੇ ਮੂਲ ਮੰਤਰ ਦਾ ਕਹਿੰਦੇ ਜਾਪ ਸ਼ੁਰੂ ਕਰ ਦਿੱਤਾ। ਕਹਿੰਦੇ ਅਸੀਂ ਤਾਂ ਹੁਣ ਕਹਿੰਦੇ ਛਕੇ ਸੀਗੇ ਦਿਨ 4-4 5-5 ਪ੍ਰਸ਼ਾਦੇ, ਕਹਿੰਦੇ ਹੌਲੀ ਹੌਲੀ ਅਸੀਂ ਝੂਲਣ ਲੱਗੇ, ਕਰਦੇ ਕਹਿੰਦੇ ਇੱਕ ਡਿੱਗਿਆ, ਦੂਸਰਾ ਡਿੱਗਾ, ਕਹਿੰਦੇ ਅਸੀਂ ਸਾਰੇ ਡਿੱਗ ਪਏ। ਕਹਿੰਦੇ ਕੋਈ ਨਹੀਂ ਖੜਾ ਰਿਹਾ, ਕਹਿੰਦੇ ਕੋਈ ਨਹੀਂ ਬੈਠਾ ਰਿਹਾ, ਕਹਿੰਦੇ ਪਰ ਸੰਤ ਬੈਠੇ ਰਹੇ ਸਾਰੀ ਰਾਤ। ਸਾਰੀ ਰਾਤ ਕਹਿੰਦੇ ਸੰਤ ਬੈਠੇ ਰਹੇ, ਹਿੱਲੇ ਨਹੀਂ ਚੌਂਕੜੇ ਵਿੱਚੋਂ। ਤਾਂ ਸਵੇਰ ਦਾ ਜਦੋਂ ਸਮਾਂ ਹੋਇਆ, ਸਵੇਰ ਭਾਵ ਕਹਿੰਦੇ ਜਦੋਂ ਤਕਰੀਬਨ ਕਹਿੰਦੇ ਜਦੋਂ 2-3 ਵਜੇ ਨਾ ਸਵੇਰ ਦੇ, ਤਾਂ ਸੰਤ ਜਰਨੈਲ ਸਿੰਘ ਜੀ ਹੋਣੀ ਦੂਸਰੇ ਸਿੰਘਾਂ ਨੂੰ ਜਦੋਂ ਠਾਲਣ ਆਏ ਨਾ ਕਿ ਅੰਮ੍ਰਿਤ ਵੇਲੇ ਦਾ ਸਮਾਂ ਹੋਇਆ, ਭਾਈ ਉਠੋ। ਤਾਂ ਸੰਤਾਂ ਨੇ ਜਦੋਂ ਹਿਲਾਇਆ, ਜਦੋਂ ਉਠਾਇਆ ਨਾ, ਤੇ ਇੱਕ ਸਿੰਘ ਜਿਹੜਾ ਇਹ ਗੱਲ ਦੱਸਦਾ, ਕਹਿੰਦੇ ਉਹਨਾਂ ਨੇ ਜਦੋਂ ਸੰਤਾਂ ਦੇ ਚਿਹਰੇ ਵੱਲ ਵੇਖਿਆ ਨਾ, ਤਾਂ ਕਹਿੰਦੇ ਅੱਖਾਂ ਸੰਤਾਂ ਦੀਆਂ ਲਾਲ, ਅੱਖਾਂ ਵਿੱਚ ਨੀਰ ਭਰਿਆ ਹੋਇਆ, ਕਹਿੰਦੇ ਅੱਖਾਂ ਵਿੱਚ ਪਾਣੀ ਸੰਤਾਂ ਦੇ। ਤੇ ਸਿੰਘ ਆਖਣ ਲੱਗਾ, ਉਦੋਂ ਹਲੇ ਜਥੇਦਾਰ ਨਹੀਂ ਸੀ ਨਾ, ਕਹਿੰਦੇ ਐਵੇਂ ਅਸੀਂ ਆਪਸ ਵਿੱਚ ਗੱਲਾਂ ਕਰਦੇ ਜਿੱਦਾਂ ਦੋਸਤ ਕਰਦੇ ਹੁੰਦੇ। ਕਹਿੰਦੇ ਕਿਉਂ? ਕਹਿੰਦੇ ਜਰਨੈਲ ਸਿੰਘ ਕੀ ਹੋਇਆ? ਕਹਿੰਦੇ ਤੂੰ ਰੋਣਾ ਆ? ਸੰਤ ਕਹਿੰਦੇ ਉਹਨਾਂ ਨੇ ਮੈਨੂੰ ਗਲਵੱਖੜੀ 'ਚ ਲੈ ਲਿਆ, ਕਹਿੰਦੇ ਮੈਂ ਤੈਨੂੰ ਕੀ ਦੱਸਾਂ। ਕਹਿੰਦੇ ਰਾਤ ਕਹਿੰਦੇ ਮੈਂ ਮੇਰੀ ਮਾਂ ਨੂੰ ਬੜਾ ਯਾਦ ਕੀਤਾ। ਕਹਿੰਦੇ ਅੱਛਾ, ਕਹਿੰਦੇ ਤੁਸੀਂ ਮਾਤਾ ਨੂੰ ਕਹਿੰਦੇ ਯਾਦ ਕੀਤਾ? ਤੁਸੀਂ ਇਹੋ ਜਿਹੀਆਂ ਅੱਗੇ ਤਾਂ ਗੱਲਾਂ ਕਦੀ ਕੀਤੀਆਂ ਨਹੀਂ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰੱਖਸ ਤੇਤੇ। ਮਾਂ ਦਾ ਜਿਹੜਾ ਹਿਰਦਾ ਆ ਨਾ, ਉਹ ਆਪਣੇ ਬੱਚਿਆਂ ਦੀਆਂ ਗਲਤੀਆਂ ਨਹੀਂ ਯਾਦ ਰੱਖਦੀਆਂ। ਮਾਂ ਦਾ ਹਿਰਦਾ ਹੀ ਇਹੋ ਜਿਹਾ ਆ, ਜਨਨੀ ਚੀਤ ਨਾ ਰੱਖਸ ਤੇਤੇ। ਕਹਿੰਦੇ ਮੈਂ ਮੇਰੀ ਮਾਂ ਨੂੰ ਬੜਾ ਯਾਦ ਕੀਤਾ। ਕਿਹੜੀ ਮਾਂ ਨੂੰ? ਕਿਹੜੀ ਮਾਂ ਦੀ ਗੱਲ ਕਰਦੇ ਸੀਗੇ? ਕਹਿੰਦੇ ਮੈਂ ਮੇਰੀ ਮਾਂ ਨੂੰ, ਮਾਤਾ ਸਾਹਿਬ ਕੋ ਨੂੰ ਕਹਿੰਦੇ ਬੜਾ ਪੁਕਾਰਿਆ ਰਾਤੀ। ਕਹਿੰਦੇ ਮੈਂ ਮੇਰੀ ਮਾਂ ਮਾਤਾ ਸਾਹਿਬ ਕੋ ਨੂੰ ਪੁਕਾਰਦਾ ਕਹਿੰਦੇ ਮੈਂ ਬੇਨਤੀ ਕਰਦਾ ਸੀ, ਕਹਿੰਦੇ ਮਾਂ ਮੈਨੂੰ ਬਾਪੂ ਦੇ ਦਰਸ਼ਨ ਤਾਂ ਕਰਵਾ ਦੇ। ਉਹ ਕਲਗੀਧਰ ਪਾਤਸ਼ਾਹ ਨੂੰ ਬਾਪੂ ਆਖਦੇ ਸਨ। ਕਹਿੰਦੇ ਮਾਂ ਮੈਨੂੰ ਕਹਿੰਦੇ ਬਾਪੂ ਦੇ ਦਰਸ਼ਨ ਤਾਂ ਕਰਵਾ ਦੇ। ਕਹਿੰਦੇ ਨਾਲੇ ਮੈਂ ਰੋਈ ਗਿਆ, ਨਾਲੇ ਮੈਂ ਬੇਨਤੀਆਂ ਕਰੀ ਗਿਆ। ਸੰਤ ਜਰਨੈਲ ਸਿੰਘ ਸੰਤ ਸਨ ਪਿਆਰੇ। ਤੇ ਕਹਿੰਦੇ ਇੱਕਦਮ ਕਹਿੰਦੇ ਪ੍ਰਕਾਸ਼ ਹੋ ਗਿਆ। ਕਹਿੰਦੇ ਜਦੋਂ ਪ੍ਰਕਾਸ਼ ਹੋਇਆ ਕਿ ਐਵੇਂ ਮਹਿਸੂਸ ਹੋਇਆ ਕਿ ਕਹਿੰਦੇ ਕਿ ਮੈਨੂੰ ਮੇਰੀ ਮਾਂ ਦੇ ਦਰਸ਼ਨ ਹੋ ਗਏ। ਕਹਿੰਦੇ ਮੈਂ ਰੋਈ ਗਿਆ ਤਾਂ ਮਾਂ ਮੈਨੂੰ ਕਹਿੰਦੇ ਮੈਨੂੰ ਐਵੇਂ ਮਹਿਸੂਸ ਹੋਇਆ ਕਿ ਇੱਕ ਆਵਾਜ਼ ਮੈਨੂੰ ਕਹਿ ਰਹੀ ਆ ਕਿ ਪੁੱਤਰਾ ਤੂੰ ਕਿਉਂ ਰੋਣਾ? ਕਹਿੰਦੇ ਮੈਂ ਕਿਹਾ ਕਿ ਮੈਨੂੰ ਬਾਪੂ ਜੀ ਦੇ ਦਰਸ਼ਨ ਕਰਵਾ ਦਿਓ। ਤਾਂ ਮਾਂ ਨੇ ਕਿਹਾ ਇਹ ਕਿਹੜੀ ਗੱਲ ਆ?
ਕਿ ਕਹਿੰਦੇ ਮੈਂ ਜਦੋਂ ਵੇਖਾਂ ਕਹਿੰਦੇ ਐਵੇਂ ਲੱਗੇ ਕਿ ਬਾਪੂ ਜੀ ਦੀ ਪੇਠਿਆ। ਤਾਂ ਕਹਿੰਦੇ ਮਾਂ ਨੇ ਜਾ ਕੇ ਆਖਿਆ ਮੇਰੇ ਬਾਪੂ ਨੂੰ ਕਿ ਦਰਸ਼ਨ ਦੇ ਦਿਓ, ਤੇਰਾ ਪੁੱਤਰ ਬੜਾ ਰੋ ਰਿਹਾ ਆ, ਸਾਰੀ ਰਾਤ ਨੂੰ ਲੰਘ ਗਈ ਆ। ਤਾਂ ਕਹਿੰਦੇ ਮੈਨੂੰ ਬਾਪੂ ਜੀ ਨੇ ਜਦੋਂ ਦਰਸ਼ਨ ਦਿੱਤੇ ਤਾਂ ਮੈਂ ਬਾਪੂ ਜੀ ਨੂੰ ਆਖਿਆ ਕਹਿੰਦੇ ਮੈਨੂੰ ਅਬਿਨਾਸੀ ਦਾਤ ਬਖਸ਼ ਦਿਓ, ਮੈਨੂੰ ਅਬਿਨਾਸੀ ਦਰਸ਼ਨਾਂ ਦੀ ਕਹਿੰਦੇ ਲਾਲਸਾ ਆ। ਅਬਿਨਾਸੀ ਦਰਸ਼ਨ ਪਿਆਰੋ ਕੀ, ਜਿੱਥੇ ਵੀ ਵੇਖੋ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਪਰ ਜਦੋਂ ਬੈਠੇ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਪਾਉਂਟਾ ਸਾਹਿਬ ਦੀ ਧਰਤੀ ਉੱਪਰ ਬੈਠੇ ਤਾਂ ਪਾਤਸ਼ਾਹ ਕਹਿਣ ਲੱਗੇ ਕਹਿੰਦੇ ਜਲੇ ਹਰੀ ਥਲੇ ਹਰੀ ਉਰੇ ਹਰੀ ਬਨੇ ਹਰੀ ਗਿਰੇ ਹਰੀ ਗੁਫੇ ਹਰੀ ਸ਼ਿਤੇ ਹਰੀ ਨਵੇ ਹਰੀ ਈਆਂ ਹਰੀ ਊਹਾਂ ਹਰੀ ਜਿਮੀ ਹਰੀ ਜਮਾ ਹਰੀ ਕਰਦੇ ਕਰਦੇ ਜਤਸ ਤੁਹੀਂ ਬ੍ਰਤਸ ਤੁਹੀਂ ਗਤਸ ਤੁਹੀਂ ਮਤਸ ਤੁਹੀਂ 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 ਤੁਹੀਂ। ਜਿਸ ਅਵਸਥਾ ਵਿੱਚ ਗੁਰਸਿੱਖ ਪਿਆਰੋ ਕਲਗੀਧਰ ਪਾਤਸ਼ਾਹ ਜਿੱਧਰ ਵੀ ਨਜ਼ਰ ਉਹਨਾਂ ਨੂੰ ਜਲ ਵਿੱਚ ਵੀ ਉਹ ਹਰੀ ਦੇ ਦਰਸ਼ਨ, ਉਸ ਥਲ ਵਿੱਚ ਵੀ ਉਸ ਹਰੀ ਦੇ ਦਰਸ਼ਨ, ਜਦੋਂ ਪਹਾੜਾਂ ਵਾਲ ਵੇਖਣ ਗਿਰੇ ਹਰੀ ਉਹ ਗਿਰੇ ਵਿੱਚ ਵੀ ਉਹ ਹਰੀ। ਗੁਰਸਿੱਖ ਪਿਆਰੇ ਜਦੋਂ ਗੁਫੇ when they would look towards the caves they would see ਵਾਹਿਗੁਰੂ ਜੀ sitting there too। ਤਾਂ ਸੰਤ ਜਰਨੈਲ ਸਿੰਘ ਜੀ ਆਖਣ ਕਹਿੰਦੇ ਮੈਨੂੰ ਵੀ ਅਬਿਨਾਸੀ ਦਰਸ਼ਨ ਦੀ ਦਾਤ ਬਖਸ਼ੋ। ਇਹੋ ਜਿਹੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡ ਰਾਵਾਂ ਨੇ। ਗੁਰਸਿੱਖ ਪਿਆਰਿਓ ਸਮਾਂ ਜਦੋਂ ਲੰਘਦਾ ਗਿਆ ਨਾ, ਜਦੋਂ ਬਾਬਾ ਜਰਨੈਲ ਸਿੰਘ ਜੀ ਹੁਣੇ ਜਦੋਂ ਜਥੇਦਾਰ ਬਣੇ ਨੇ ਨਾ, ਇੱਕ ਸਮੇਂ ਦੀ ਗੱਲ ਆ ਬਾਬਾ ਜਰਨੈਲ ਸਿੰਘ ਜੀ ਹੁਣੇ ਪਿਆਰਿਓ ਜਥੇਦਾਰ ਬਣੇ। ਗੁਰੂ ਅਮਰਦਾਸ ਜੀ ਪਾਤਸ਼ਾਹ ਦੀ ਬਾਣੀ ਹੈ, ਪਾਤਸ਼ਾਹ ਦੀ ਬਾਣੀ ਆਖਦੀ ਹੈ, ਗੁਰੂ ਅਮਰਦਾਸ ਜੀ ਪਾਤਸ਼ਾਹ ਕਹਿੰਦੇ ਗੁਰਮੁਖ ਅੰਤਰ ਸਹਿਜ ਹੈ ਮਨ ਚੜਿਆ ਦਸਵੇਂ ਆਕਾਸ ਤਿੱਥੈ ਊਂਗ ਨਾ ਭੁਖ ਹੈ ਹਰ ਅੰਮ੍ਰਿਤ ਨਾਮ ਸੁਖ ਵਾਸ। ਗੁਰੂ ਅਮਰਦਾਸ ਜੀ ਪਾਤਸ਼ਾਹ ਕਹਿਣ ਲੱਗੇ ਕਹਿੰਦੇ ਉਸ ਸਹਿਜ ਅਵਸਥਾ ਦੇ ਅੰਦਰ ਕਹਿੰਦੇ ਤਿੱਥੈ ਊਂਗ ਨਾ ਭੁਖ ਹੈ। ਊਂਗ ਦਾ ਭਾਵ ਕੀ, ਊਂਗਰਨਾ। ਜਦੋਂ ਕੋਈ ਬੈਠਾ ਹੋਵੇ ਨਾ, ਕਈ ਵਾਰੀ ਸੰਗਤ ਵਿੱਚ ਵੀ ਆਪਾਂ ਵੇਖਦੇ ਹਾਂ, ਜਦੋਂ ਕੋਈ ਸੰਗਤ ਵਿੱਚ ਬੈਠਾ ਹੋਵੇ ਕਈ ਵਾਰੀ ਕਰਦਾ ਤਾਂ ਉਹਨੂੰ ਉਹ ਊਂਗਣ ਲੱਪਣ ਦਾ ਭਾਵ ਉਹਨੂੰ ਨੀਂਦ ਆਉਣ ਲੱਗ ਪੈਂਦੀ ਆ, ਉਹਦਾ ਸਿਰ ਝੁਕ ਜਾਂਦਾ, ਉਹਦਾ ਥੱਲੇ ਨੂੰ ਬਸ ਉਹ ਬੈਠਾ ਉਹਨੂੰ ਪਤਾ ਹੀ ਨਹੀਂ, ਉਹ ਝੋਕ ਲੱਗ ਜਾਂਦੀ ਆ। ਗੁਰੂ ਅਮਰਦਾਸ ਜੀ ਪਾਤਸ਼ਾਹ ਕਹਿੰਦੇ ਉਸ ਅਵਸਥਾ ਵਿੱਚ ਕਹਿੰਦੇ ਤਿੱਥੇ ਊਂਗ ਨਾ, ਕਹਿੰਦੇ ਜਿੱਥੇ ਉੱਥੇ ਕੋਈ ਊਂਗਦਾ ਨਹੀਂ, ਉੱਥੇ ਸੌਂਦਾ ਨਹੀਂ ਕੋਈ ਬੰਦਾ, ਨਾ ਭੁੱਖ ਹੈ, ਨਾ ਹੀ ਉਸ ਅਵਸਥਾ ਵਿੱਚ ਭੁੱਖ ਲੱਗਦੀ। ਕਿਹੜੀ ਊਂਗਣ ਦੀ ਗੱਲ ਕੀਤੀ ਆ, ਕਿਹੜੀ ਨੀਂਦ ਦੀ ਗੱਲ ਕੀਤੀ ਤੇ ਗੁਰੂ ਅਮਰਦਾਸ ਜੀ ਪਾਤਸ਼ਾਹ ਨੇ, ਕਿਹੜੇ ਨੀਂਦ ਦੀ ਗੱਲ ਕੀਤੀ ਗੁਰੂ ਅਮਰਦਾਸ ਜੀ ਪਾਤਸ਼ਾਹ ਨੇ, ਕਿਹੜੇ ਭੁੱਖ ਦੀ ਗੱਲ ਕੀਤੀ। ਗੁਰਸਿੱਖ ਪਿਆਰਿਓ ਉਸ ਅਵਸਥਾ ਵਿੱਚ ਜਾ ਕਰਕੇ ਗੁਰਮੁਖ ਅੰਤਰ ਸਹਿਜ ਹੈ। ਜਦੋਂ ਸਹਿਜ ਅਵਸਥਾ ਵਿੱਚ ਜਦੋਂ ਕੋਈ ਆਪਣੇ, ਜਦੋਂ ਕੋਈ ਦਸਵੇਂ ਆਕਾਸ਼ ਵਿੱਚ ਜਦੋਂ ਦਸਮ ਦਵਾਰ ਖੁੱਲ ਜਵੇ ਪਿਆਰਿਓ, ਉਦੋਂ ਤਿੱਥੇ ਊਂਗ, ਉੱਥੇ ਮਾਇਆ ਦੀ ਨੀਂਦ ਵਿੱਚ ਨਹੀਂ ਸੌਂਦਾ ਫਿਰ ਬੰਦਾ, ਜੋ ਮਰਜ਼ੀ ਹੋਈ ਜਾਵੇ। then maya, this illusion cannot lay you anymore. You do not fall asleep in maya, nothing can lay you. Maya is not enticing to you anymore. ਤਿੱਥੇ ਊਂਗ ਨਾ ਭੁੱਖ ਹੈ, you don't have any hunger of desires. ਉੱਥੇ ਤ੍ਰਿਸ਼ਨਾ ਦੀ ਅੱਗ ਵਿੱਚ ਨਹੀਂ ਫਿਰ ਬੰਦਾ ਸੜਦਾ। ਇਸ ਅਵਸਥਾ ਵਿੱਚ ਸੰਤ ਜੀ ਨੇ ਜਥੇਦਾਰ ਹੁਣ ਬਣ ਗਏ ਨੇ ਦਮਦਮੀ ਟਕਸਾਲ ਦੇ 14ਵੀਂ ਜਗ੍ਹਾ ਉੱਪਰ। ਅੱਜ ਘਰ ਆਏ ਨੇ ਤਾਂ ਗੁਰੂ ਘਰ ਦੀ ਭੇਟਾ ਨਾ ਲਿਆ। ਉਹਨਾਂ ਦੇ ਜਿਹੜੇ ਸੁਪੁੱਤਰ ਨੇ ਉਹ ਆਪ ਇਹ ਗੱਲ ਦੱਸਦੇ ਨੇ, ਕਹਿੰਦੇ ਭੇਟਾ, ਕਹਿੰਦੇ ਘਰ ਮੰਜੇ ਦੇ ਨਾਲ ਕਹਿੰਦੇ ਇੱਕ ਟੇਬਲ ਇੱਕ ਮੇਜ਼ ਪਿਆ, ਉੱਥੇ ਗੁਰੂ ਘਰ ਦੀ ਉੱਥੇ ਭੇਟਾ ਪਈ ਹੋਈ ਆ। ਭਚੰਗੀ ਉਹਦੇ ਛੋਟੇ ਸਨ ਸੰਤ ਜੀ ਦੇ। ਉਹਨੇ ਕਹਿੰਦੇ ਬੱਚੇ ਨੇ ਨਾ ਗੁਰਸਿੱਖ ਪਿਆਰਿਓ 1 ਰੁਪਈਆ ਚੱਕ ਲਿਆ, ਬੱਚੇ ਨੂੰ ਹੁਣ ਕੀ ਪਤਾ। ਸੰਤ ਜਰਨੈਲ ਸਿੰਘ ਜੀ ਹੋਣਾ ਦੇ ਭਚੰਗੀ ਨੇ, ਉਹਨੇ 1 ਰੁਪਈਆ ਚੱਕ ਲਿਆ ਮੇਜ਼ ਉੱਪਰੋਂ ਤੇ ਉਹ ਕਿਤੇ ਜੇਬ 'ਚ ਪਾਉਣ ਲੱਗਾ, ਉਹਨੂੰ ਹੁਣ ਕੀ ਪਤਾ। ਉਧਰੋਂ ਆਵਾਜ਼ ਆਈ ਇੱਕ ਜਿਵੇਂ ਸ਼ੇਰ ਗੱਜਦਾ ਹੋਵੇ,
ਤੇ ਸੰਤ ਜਰਨੈਲ ਸਿੰਘ ਕਹਿੰਦੇ ਉਹ ਭਚੰਗੀਆ, ਕਹਿੰਦੇ ਇਹ ਕੀ ਕਰਦਾ ਤੂੰ? ਕਹਿੰਦੇ ਇਹ ਭਚੰਗੀਆ ਇਹ ਕੀ ਕਰਦਾ? ਕਹਿੰਦੇ 1 ਰੁਪਈਆ ਇੱਕਦਮ ਕਹਿੰਦੇ ਕੱਢ ਆਪਣੀ ਜੇਬ ਦੇ ਵਿੱਚੋਂ। ਕਹਿੰਦੇ ਇਹ ਆਪਣੀ ਮਾਇਆ ਨਹੀਂ, ਕਹਿੰਦੇ ਇਹ ਗੁਰੂ ਦੀ ਅਮਾਨਤ ਆ। ਕਹਿੰਦੇ ਇਹ ਗੁਰੂ ਦੀ ਅਮਾਨਤ ਆ ਭਾਈ। ਕਹਿੰਦੇ ਰੱਖ ਦੇ ਵਾਪਸ ਮੇਜ਼ ਉੱਪਰ। ਪਿਆਰਿਓ, ਪਰ ਧਰਮ ਹੋਣ ਤੋਂ ਪਹਿਲਾਂ ਅੱਜ ਉਹੀ ਗੱਲ ਚੱਲਦੀ ਹੈ ਨਾ, ਪਹਿਲਾਂ ਅੰਦਰ ਦਇਆ, ਧੌਲ ਧਰਮ ਦਇਆ ਕਾ ਪੂਤ। ਪਰ ਪਹਿਲਾਂ ਪਿਆਰਿਓ, ਪਹਿਲਾਂ ਹਿਰਦੇ ਵਿੱਚ ਦਇਆ, ਦਿਸ ਕੰਪੈਸ਼ਨ ਫਰਸਟ। ਸੰਤਾਂ ਨੇ ਪਹਿਲਾਂ ਭਚੰਗੀ ਨੂੰ ਝੜਕਦਾ ਦਿੱਤਾ, ਇੰਨੀ ਦ੍ਰਿੜਤਾ ਕਿ ਜਿਹੜਾ ਬੰਦਾ ਇੱਧਰ ਨੂੰ ਜਾਂ ਉੱਧਰ ਨੂੰ ਡਿਗੇ ਨਾ ਡੋਲੇ। ਦ੍ਰਿੜ ਕਰ ਰਹੇ ਹੋ, ਜਿਹੜਾ ਮਾਇਆ ਦੀ ਨੀਂਦ ਵਿੱਚ ਫਿਰ ਡਿੱਗਦਾ ਨਹੀਂ। 1 ਰੁਪਈਆ ਇੱਧਰ ਉੱਧਰ ਨਹੀਂ ਹੋਣ ਦਿੱਤਾ ਸੰਗਤ ਦਾ, ਪਰ ਝੜਕਦਾ ਦਿੱਤਾ। ਜਦ ਭਚੰਗੀ ਰੋਣ ਲੱਗ ਪਿਆ ਤਾਂ ਸੰਤਾਂ ਨੇ ਜਾ ਕੇ ਭਚੰਗੀ ਨੂੰ ਚੱਕ ਕੇ ਤਾਂ ਗਲੇ ਦੇ ਨਾਲ ਲਾ ਲਿਆ। ਕਰ ਉਪਦੇਸ਼ ਝੜਕੇ ਬਹੁ ਭਾਂਤੀ, ਬਹੁੜ ਪਿਤਾ ਗੱਲ ਲਾਵੇ। ਪਿਤਾ ਝੜਕਦਾ ਦਿੰਦਾ ਗੁਰਸਿੱਖ ਪਿਆਰਿਓ, ਪਰ ਜਿਵੇਂ ਆਪਣੀ ਗੁਰਬਾਣੀ ਆਖਦੀ ਤਾਂ ਫਿਰ ਪਿਤਾ ਆਪਣੇ ਗਲੇ ਦਾ ਨਾਲ ਵੀ ਲਾ ਲੈਂਦਾ ਆ। ਕਰ ਉਪਦੇਸ਼ ਝੜਕੇ ਬਹੁ ਭਾਂਤੀ, ਬਹੁੜ ਪਿਤਾ ਗੱਲ ਲਾਵੇ। ਐਵੇਂ ਹੀ ਸੰਤਾਂ ਨੇ ਆਪਣੇ ਭਚੰਗੀ ਨੂੰ ਗਲ ਦੇ ਨਾਲ ਲਾ ਲਿਆ ਝੜਕ ਕੇ। ਗੁਰਸਿੱਖ ਪਿਆਰਿਓ, ਐਵੇਂ ਸੇ ਸੰਤ। ਗੁਰਸਿੱਖ ਪਿਆਰਿਓ, ਫੇ ਇਸ ਅਵਸਥਾ ਵਿੱਚੋਂ ਨਿਕਲਣ ਤੋਂ ਬਾਅਦ ਪਿਆਰਿਓ ਕੋਈ ਫੇ ਸਿਪਾਹੀ ਅਸਲ ਵਿੱਚ ਜਦੋਂ ਦਇਆ ਅੰਦਰ ਹੋਵੇ ਨਾ, ਫੇ ਅਸਲ ਰੂਪ ਵਿੱਚ ਕੋਈ ਸਿਪਾਹੀ ਬਣ ਸਕਦਾ। ਫੇ ਆਪਾਂ ਆਖ ਸਕਦੇ ਕਿ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਕੱਟ ਮਰੇ ਕਬਹੂ ਨਾ ਛਾੜੇ ਖੇਤ। ਗੁਰੂ ਸਾਹਿਬ ਜਦੋਂ ਇੰਨੀ ਦਇਆ ਅੰਦਰ ਜਦੋਂ ਆ ਜਾਵੇ ਫੇ ਕੋਈ ਸੂਰਮਾ ਬਣਦਾ ਪਿਆਰਿਓ। ਸੂਰਾ ਸੋ ਪਹਿਚਾਨੀਆ, ਫੇ ਆਪਾਂ ਉਹਨੂੰ ਪਛਾਣਦੇ ਕਿ ਇਹ ਸੂਰਮਾ ਆ, ਸੂਰਮਾ ਜੋ ਲੜੇ ਦੀਨ ਕੇ ਹੇਤ, ਦੀਨ ਵਾਸਤੇ। When they fight for righteousness, when somebody stands up, and ਦੀਨ ਦੇ 2 ਅਰਥ ਨੇ। ਦੀਨ ਦਾ ਇੱਕ ਤਾਂ ਅਰਥ ਹੈ ਧਰਮ, religion, ਪਰ ਦੂਸਰਾ ਅਰਥ ਹੈ ਦੀਨ ਦਾ somebody that is meek, somebody that is oppressed, somebody that is lowly, somebody that has no power. And that's what Sant Jarnail Singh ji, that's what they did ਗੁਰਸਿੱਖ ਪਿਆਰਿਓ। ਉਹਨੇ ਦੀਨਾਂ ਨੂੰ ਆਪਣੇ ਗਲੇ ਦੇ ਨਾਲ ਲਾਇਆ। Just like how soft hearted was Sant Jarnail Singh ji. ਪਹਿਲਾਂ ਆਪਾਂ ਆਖਰੀ ਅਰਥ ਕਰ ਲਈਏ ਸੰਤ ਦਾ। What is the ਆਖਰੀ ਅਰਥ of Sant? What is the literal translation of Sant? Let's split this word up ਗੁਰਸਿੱਖ ਪਿਆਰਿਓ। First ਆਪਾਂ ਸੱਸੇ ਦਾ ਆਪਾਂ ਅਰਥ ਕੀ ਕਰਾਂਗੇ? ਸੰਤ ਉਹ ਆ ਜਿਹਦੀ ਜ਼ਿੰਦਗੀ, ਜਿਹਦਾ ਜੀਵਨ ਭਰਿਆ ਹੋਵੇ ਸੇਵਾ ਤਾਂ ਸਿਮਰਨ ਦੇ ਨਾਲ। ਹਰ ਸਮੇਂ, ਹਰ ਟਾਈਮ ਜਦੋਂ ਵੀ ਵੇਖੀਏ ਸਿਮਰਨ ਭਾਵ ਉਸ ਅਕਾਲ ਪੁਰਖ ਦੀ ਯਾਦ ਵਿੱਚ ਸੇਵਾ। ਹਰ ਸਮੇਂ they are serving humanity. Serving humanity in which manner? ਤੱਤੇ ਦਾ ਅਰਥ ਤਿਆਗ, ਜਿਹਦੇ ਵਿੱਚ ਤਿਆਗਮਈ ਬਿਰਤੀ ਹੋਵੇ, that has no attachment to anything, that any moment they can just leave and let go of something. Sant ji had all of these things. ਗੁਰਸੇਵਕ ਤਾਂ ਆਪਣੀ ਟਿੱਪੀ ਕੀ ਬੋਲਦੀ ਆ? ਟਿੱਪੀ ਬੋਲਦੀ ਆ ਸੇਵਾ ਸਿਮਰਨ ਭਾਵੇਂ ਜੀਵਨ ਅੰਦਰ ਹੋਵੇ, ਭਾਵੇਂ ਤਿਆਗ ਬਿਰਤੀ ਅੰਦਰ ਹੋਵੇ, ਪਰ ਟਿੱਪੀ ਬੋਲਦੀ ਆ ਉਹਨਾਂ ਦੇ ਵਿੱਚ ਰੱਤੀ ਮਾਤਰ ਵੀ ਹੰਕਾਰ ਨਹੀਂ ਹੈਗਾ। That's what the ਟਿੱਪੀ saying to us. ਹੰਕਾਰ ਨਹੀਂ, ਸੇਵਾ ਹੈ, ਸਿਮਰਨ ਹੈ, ਤਿਆਗ ਹੈ, ਪਰ ਹੰਕਾਰ ਨਹੀਂ ਹੈ। ਉਹਨੂੰ ਆਖਦੇ ਨੇ ਸੰਤ। ਕਿਤਨਾ ਸੀਗਾ ਹਿਰਦਾ ਸੰਤ ਜੀ ਦਾ। How were they saving humanity? ਇਸੇ ਤਰ੍ਹਾਂ ਗੁਰਸਿੱਖ ਪਿਆਰਿਓ, ਇੱਕ ਭੈਣ, ਇੱਕ ਬੀਬੀ ਸੰਤਾਂ ਦੇ ਚਰਨਾਂ ਦੇ ਵਿੱਚ ਆਈ। ਉਹ ਸੰਤਾਂ ਦੇ ਕੋਲ ਜਦੋਂ ਆਈ ਤਾਂ ਉਹ ਰੋਵੇ, ਤਾਂ she was crying। ਤਾਂ ਸੰਤ ਕਹਿਣ ਲੱਗੇ, ਕਹਿੰਦੇ ਕੀ ਹੋਇਆ? ਸੰਤ ਜਰਨੈਲ ਸਿੰਘ ਜੀ ਕਹਿਣ ਲੱਗੇ ਉਸ ਧੀ ਨੂੰ, ਕਹਿੰਦੇ ਤੂੰ ਰੋਣੀ ਕਿਉਂ ਆ? ਤਾਂ ਉਹਨੇ ਬੇਨਤੀ ਕੀਤੀ, ਕਹਿੰਦੇ ਮੈਨੂੰ ਮੇਰੇ ਘਰ ਵਾਲੇ ਬੜੇ ਤੰਗ ਕਰਦੇ ਨੇ, ਮੇਰੇ ਘਰ ਵਾਲੇ ਮੈਨੂੰ ਬੜੇ ਤੰਗ ਕਰਦੇ ਨੇ। ਕਹਿੰਦੇ ਉਹ ਆਖਦੇ ਆ ਕਿ ਉਹ ਆਪਣੇ ਜਾ ਕੇ ਪੇਕਿਆਂ ਤੋਂ ਜਾ ਕੇ ਆਪਣੇ ਪਿਤਾ ਜੀ ਕੋਲ ਜਾ ਕੇ ਦਾਜ ਲੈ, ਹੋਰ go and get dowry for us from your father। ਸੰਤ ਨੂੰ ਦੱਸਦੀ ਹੈ ਇੱਕ ਰੋਂਦੀ ਕਿਵੇਂ ਸੇਵਾ ਕੀਤੀ ਉਹਨਾਂ ਨੇ ਸੰਸਾਰ ਦੀ। ਕਹਿੰਦੇ ਅੱਛਾ, ਕਹਿੰਦੇ ਤੇਰਾ ਪਤੀ ਉਹ ਨਹੀਂ ਤੇਰੀ ਮਦਦ ਕਰਦਾ, ਉਹ ਨਹੀਂ ਆਖਦਾ
ਤੇਰੇ ਸਹੁਰਿਆਂ ਨੂੰ ਕਿ ਨਾ ਤੈਨੂੰ ਕੁਛ ਕਹਿਣ? ਕਹਿੰਦੇ ਨਹੀਂ, ਉਹ ਵੀ ਚੁੱਪ ਕਰਕੇ ਉਹ ਵੀ ਨਾਲ ਹੀ ਰਲ ਜਾਂਦਾ। ਕਹਿੰਦੇ ਸਾਵੇਂ ਕਹਿੰਦੇ ਮੈਨੂੰ ਕੁੱਟਦੇ ਵੀ ਨੇ। ਤਾਂ ਸੰਤਾਂ ਨੇ ਇਸ਼ਾਰਾ ਕੀਤਾ ਸਿੰਘਾਂ ਨੂੰ, ਕਹਿੰਦੇ ਜਾ ਸਿੰਘੋ, ਕਹਿੰਦੇ ਲੈ ਆਓ ਇਹਨਾਂ ਨੂੰ ਇੱਥੇ। ਗੁਰਸਿੱਖ ਪਿਆਰਿਓ, ਇੱਕ ਬਾਹਮਣਾ ਦੀ ਕੁੜੀ, ਸ਼ੀ ਵਾਜ਼ ਅ ਹਿੰਦੂ। ਤਾਂ ਸੰਤਾਂ ਨੇ ਕਿਹਾ, ਕਹਿੰਦੇ ਜਾਓ ਸਿੰਘੋ, ਇਹਦੇ ਪਤੀ ਨੂੰ, ਇਹਦੇ ਸਹੁਰੇ ਨੂੰ ਇੱਥੇ ਲੈ ਕੇ ਆਓ। ਗੁਰਸਿੱਖ ਪਿਆਰਿਓ, ਜਦੋਂ ਉਹਨਾਂ ਨੂੰ ਲਿਆਇਆ ਜਾਂ ਗਿਆ ਨਾ, ਸਿੰਘਾਂ ਨੇ ਘੰਟੇ ਦੇ ਵਿੱਚ ਕਹਿੰਦੇ ਉਹਨਾਂ ਨੂੰ ਉੱਥੇ ਹਾਜ਼ਰ ਕਰ ਦਿੱਤਾ। ਤੇ ਸੰਤ ਜੀ ਕਹਿਣ ਲੱਗੇ ਉਹਨਾਂ ਨੂੰ, ਕਹਿੰਦੇ ਦੱਸੋ, ਕਹਿੰਦੇ ਤੁਹਾਨੂੰ ਦਾਜ ਚਾਹੀਦਾ? ਤੁਹਾਨੂੰ ਇਹਦੇ ਪਿਤਾ ਦੇ ਕੋਲ ਦਾਜ ਚਾਹੀਦਾ? ਸੰਤ ਜੀ ਕਹਿਣ ਲੱਗੇ ਯੂ ਵਾਂਟ ਡਾਊਰੀ ਫਰਮ ਹਰ ਫਾਦਰ? ਤਾਂ ਸੰਤਾਂ ਨੇ ਗੁਰਸਿੱਖ ਪਿਆਰਿਓ ਇੱਕ ਬੈਗ ਭਰ ਕੇ ਨਾ ਮਾਇਆ ਦਾ, ਪੈਸਿਆਂ ਦਾ, ਤਾਂ ਸੰਤਾਂ ਨੇ ਅੱਗੇ ਰੱਖ ਦਿੱਤਾ। ਕਹਿੰਦੇ ਆ ਲਓ ਦਾਜ ਇਹਦੇ ਇਸ ਧੀ ਦੇ ਪਿਤਾ ਦੇ ਕੋਲੋਂ। This is dowry from my daughters. This is my daughter from her father. ਕਹਿੰਦੇ ਮੈਂ ਇਹਦਾ ਪਿਤਾ ਆ। ਕਹਿੰਦੇ ਆ ਲਓ, ਕਹਿੰਦੇ ਦਾਜ। ਤੇ ਗੁਰਸਿੱਖ ਪਿਆਰੋ ਕਹਿੰਦੇ ਉੱਚੀ ਉੱਚੀ ਧਾਵਾਂ ਮਾਰ ਕੇ ਰੋਣ ਲੱਗ ਪਏ। ਤਾਂ ਸੰਤਾਂ ਦੇ ਚਰਨੀ ਢਹਿ ਪਏ, ਕਹਿੰਦੇ ਬਖਸ਼ ਦਿਓ। ਜਿਸ ਸੰਤਾਂ ਨੂੰ ਅੱਜ ਵੀ ਸਿੱਖ, ਜਿਨ੍ਹਾਂ ਨੂੰ ਕਈ ਅੱਤਵਾਦੀ ਸਾਦੇ ਨੇ ਗੁਰਸਿੱਖ ਪਿਆਰੇ, ਉਹ ਸੰਤ ਨੇ, ਸੰਤ ਕੋਈ ਅੱਤਵਾਦੀ ਨਹੀਂ। ਪਹਿਲਾਂ ਆਪਾਂ ਵੇਖਿਆ, ਆਪਾਂ ਜੀਵਨ ਕਿਤੇ ਆਪਾਂ ਵੇਖਿਆ ਤਾਂ ਸਹੀ ਉਹਨਾਂ ਦਾ। ਇਹੋ ਜਿਹਾ ਹਿਰਦਾ, ਇਹੋ ਜਿਹਾ ਕੋਮਲ ਹਿਰਦਾ। ਖਾਲਸਾ ਸੋਏ ਨਿਰਧਨ ਕੋ ਪਾਲੇ, ਜਿਨ੍ਹਾਂ ਤੋਂ ਕੋਈ ਧਨ ਨਹੀਂ ਉਹ ਉਹਨਾਂ ਤੋਂ ਪਾਲਦੇ ਸਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਗੁਰਸਿੱਖ ਪਿਆਰਿਓ, ਇਹੋ ਜਿਹੇ ਸਨ ਸੰਤ। ਗੁਰਸਿੱਖ ਪਿਆਰਿਓ, ਇੱਕ ਵਾਰੀ ਕੋਈ ਆ ਗਿਆ ਸੰਤਾਂ ਦੀ ਇੰਟਰਵਿਊ ਲੈਣ ਵਾਸਤੇ। ਤਿਆਗ ਬਰਥੀ ਸੰਤਾਂ ਦੀ। ਹੁਣ ਆਪਾਂ ਵੇਖਿਆ ਨਾ ਕਿਵੇਂ ਸੇਵਾ ਕਰਦੇ ਸੀਗੇ ਸੰਸਾਰ ਦੀ, ਐਵੇਂ ਸੇਵਾ ਕੀਤੀ ਸੰਤਾਂ ਨੇ। ਤੇ ਤਿਆਗਮਈ ਬਿਰਥੀ ਸੰਤਾਂ ਨੂੰ ਉਹਨਾਂ ਨੇ ਪਹਿਲਾ ਸਵਾਲ ਪਾਇਆ, ਕਹਿੰਦੇ ਸੰਤ ਜੀ, ਕਹਿੰਦੇ ਤੁਸੀਂ ਕਿਹੜੇ ਵੇਲੇ ਜਾਗਦੇ ਨੇ? ਅੰਮ੍ਰਿਤ ਵੇਲੇ। ਸੰਤਾਂ ਨੂੰ ਆਖਿਆ, ਕਿਤਨਾ ਤਿਆਗ ਉਹਨਾਂ ਦੇ ਜ਼ਿੰਦਗੀ ਅੰਦਰ, ਉਹਨਾਂ ਦੇ ਜੀਵਨ ਅੰਦਰ। ਹਾਊ ਮਚ ਹੈਡ ਦੇ ਲੈਟ ਗੋ ਆਫ ਥੈਮਸੈਲਵਸ, ਹਾਊ ਮਚ ਹੈਡ ਦੇ ਗਿਵਨ ਥੈਮਸੈਲਵਸ ਟੂ ਦ ਪੰਥ। ਉਹਨਾਂ ਨੇ ਆਪਣੇ ਆਪ ਨੂੰ ਪੰਥ ਨੂੰ ਸਮਰਪਿਤ ਕਰ ਦਿੱਤਾ। ਸੰਤ ਜੀ ਆਖਣ ਲੱਗੇ ਨਿਮਰਤਾ ਦੇ ਵਿੱਚ, ਨਿਮਰਤਾ। ਕਹਿੰਦੇ ਉੱਠਣਾ, ਕਹਿੰਦੇ ਇਹ ਹੁਣ ਮੇਰੇ ਹੱਥ ਨਹੀਂ ਰਿਹਾ। ਕਹਿੰਦੇ ਮੈਂ ਤਾਂ ਸੰਗਤਾਂ ਦਾ ਹੋ ਗਿਆ। ਕਹਿੰਦੇ ਜਿਹੜੇ ਵੇਲੇ ਮੈਨੂੰ ਸੌਣ ਦਿੰਦੇ ਮੈਂ ਸੌਂ ਜੰਨਾ, ਜਦੋਂ ਮੈਨੂੰ ਉੱਠਣ ਦਿੰਦੇ ਮੈਂ ਉੱਠ ਜੰਨਾ। ਕਹਿੰਦੇ ਹੁਣ ਜਰਨੈਲ ਸਿੰਘ ਤਾਂ ਕਹਿੰਦੇ ਸੰਗਤਾਂ ਦੇ ਅਧੀਨ ਆ। ਕਹਿੰਦੇ ਜਦੋਂ ਸਿੰਘ ਮੈਨੂੰ ਸੌਣ ਦੇ ਦਿੰਦੇ, ਕਹਿੰਦੇ ਜਦੋਂ ਮੈਨੂੰ ਸਮਾਂ ਬਖਸ਼ ਦਿੰਦੇ, ਕਹਿੰਦੇ ਮੈਂ ਪੈ ਜੰਨਾ। ਕਹਿੰਦੇ ਜਦੋਂ ਮੈਨੂੰ ਠਾਲਦੇ ਨੇ ਮੈਂ ਉੱਠ ਜਾਂਦਾ। ਉੱਥੇ ਹੰਕਾਰ ਨਹੀਂ ਕੀਤਾ, ਉੱਥੇ ਇਹ ਨਹੀਂ ਦੱਸਿਆ ਕਿ ਮੈਂ ਤਾਂ 100 ਜਪਜੀ ਸਾਹਿਬ ਪੜ੍ਹਦਾ, ਪਰ ਪੜ੍ਹਦੇ ਸਨ ਗੁਰਸਿੱਖ ਪਿਆਰੇ 100 ਜਪਜੀ ਸਾਹਿਬ ਪਾਠ ਦਾ ਅਭਿਆਸ। ਪਰ ਉਹਨਾਂ ਨੇ ਇਹ ਨਹੀਂ ਆਖਿਆ, ਜਦੋਂ ਵੀ ਕੋਈ ਪੁੱਛਦਾ ਸੀ ਕਿਤਨੀ ਕੁ ਬਾਣੀ ਪੜ੍ਹਦੇ ਆ, ਕਹਿੰਦੇ ਜਿੰਨੀ ਵੀ ਸਤਿਗੁਰੂ ਜੀ ਪੜ੍ਹਾ ਲੈਂਦੇ ਨੇ। ਉਹਨਾਂ ਨੇ ਆਪਣੇ ਆਪ ਨੂੰ ਸੰਪੂਰਨ ਤੌਰ ਤੇ ਸਮਰਪਿਤ ਕਰ ਦਿੱਤਾ ਸੀ ਪੰਥ ਨੂੰ। ਗੁਰਸਿੱਖ ਪਿਆਰਿਓ, ਤਾਂ ਫਿਰ ਇੱਕ ਹੋਰ ਸਵਾਲ ਕੀਤਾ ਗਿਆ ਸੰਤ ਨੂੰ। ਉਹਨਾਂ ਨੇ ਆਖਿਆ ਗਿਆ, ਕਹਿੰਦੇ ਕਿ ਤੁਸੀਂ ਇਹ ਜਿਹੜੀ ਪੋਜੀਸ਼ਨ ਆ ਨਾ, ਇਹਨਾਂ ਨੂੰ ਤੁਸੀਂ ਕਿਉਂ, ਵਾਈ ਡਿਡ ਯੂ ਐਕਸੈਪਟ ਬੀਇੰਗ ਦ ਜਥੇਦਾਰ ਆਫ ਦਮਦਮੀ ਟਕਸਾਲ? ਤਾਂ ਸੰਤ ਕਹਿੰਦੇ ਮੈਂ, ਕਹਿੰਦੇ ਹਾਊ, ਕਹਿੰਦੇ ਆਈ ਐਕਸੈਪਟਡ ਟੂ ਬੀ ਦ ਜਥੇਦਾਰ। ਕਹਿੰਦੇ ਮੈਂ ਕਿੱਥੇ, ਕਹਿੰਦੇ ਮੰਨਿਆ। ਕਹਿੰਦੇ ਮੈਂ ਤਾਂ ਹੱਥ ਜੋੜ ਕੇ ਆਖਿਆ ਸੀ, ਕਹਿੰਦੇ ਮੈਂ ਤਾਂ ਕਿਹਾ ਸੀਗਾ ਕਿ ਨਹੀਂ ਮੈਂ ਨਹੀਂ ਇਸ ਤੇ ਯੋਗ, ਮੈਂ ਨਹੀਂ ਇਸ ਤੇ ਲਾਇਕ। ਤੇ ਕਹਿੰਦੇ 5 ਸਿੰਘਾਂ ਨੇ ਫਿਰ ਬੇਨਤੀ, ਕਹਿੰਦੇ ਹੁਕਮ। ਗੁਰਸਿੱਖ ਪਿਆਰੇ, ਫਿਰ ਸੰਤ ਨੇ ਉੱਥੇ ਨਿਮਰਤਾ ਵਿੱਚ, ਤੁਸੀਂ ਇਹ YouTube ਉੱਪਰ ਦੇਖ ਸਕਦੇ ਆ, ਤੁਸੀਂ YouTube ਦੇ ਵਿੱਚ ਇਹ ਪਾਈਓ, ਕੁਐਸਚਨ ਐਂਡ ਆਨਸਰ ਵਿਦ ਸੰਤ ਜਰਨੈਲ ਸਿੰਘ ਜੀ। ਇਹ ਰੀਸੈਂਟਲੀ ਇਹਨਾਂ ਨੇ ਅਪਲੋਡ ਕੀਤੀ ਗਈ ਆ। ਤੇ ਇੰਨੀ ਨਿਮਰਤਾ ਸੰਤਾਂ ਦੇ ਵਿੱਚ। ਤੇ ਜਦੋਂ ਕਿਹਾ ਕਹਿੰਦੇ ਤੁਸੀਂ ਕਿਉਂ ਜਥੇਦਾਰ ਬਣੇ, ਕਹਿੰਦੇ ਮੈਂ, ਕਹਿੰਦੇ ਬਸ ਮੇਰਾ ਤਾਂ ਇਹ ਹਾਲ ਸੀ, ਕਹਿੰਦੇ ਨੀਚ ਹੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਕਹਿੰਦੇ ਕਹਿੰਦੇ ਮੈਨੂੰ ਇੱਕ ਨੀਚ ਨੂੰ, ਕਹਿੰਦੇ ਉਹ ਡਰਿਆ ਨਹੀਂ ਕਲਗੀਧਰ, ਕਹਿੰਦੇ ਮੈਨੂੰ ਉਹਨੇ ਇੱਥੇ ਬਿਠਾ ਦਿੱਤਾ। ਮੇਰੇ ਵਰਗੇ ਨੀਚ ਨੂੰ ਸੰਤਾਂ ਨੇ ਇਹ ਪੰਕਤੀ ਬੋਲੀ, ਪੂਰਾ ਸ਼ਬਦ ਬੋਲਿਆ, ਤੁਸੀਂ ਦੇਖਿਓ YouTube ਤੇ। ਇਹ ਸ਼ਬਦ ਬੋਲ ਕੇ
ਤਾਂ ਫਿਰ ਕਹਿੰਦੇ ਜਿਵੇਂ ਕਹਿੰਦੇ ਜਦੋਂ ਗੁਰਸਿੱਖ ਪਿਆਰੇ, ਜਦੋਂ ਗੁਰੂ ਰਾਮਦਾਸ ਜੀ ਪਾਤਸ਼ਾਹ ਨੇ ਜਦੋਂ ਗੁਰਗੱਦੀ ਉੱਤੇ ਜਦੋਂ ਬਿਠਾਇਆ ਗਿਆ ਨਾ, ਜਦੋਂ ਗੁਰੂ ਅਮਰਦਾਸ ਜੀ ਪਾਤਸ਼ਾਹ ਨੇ ਜਦੋਂ ਗੁਰਗੱਦੀ ਉੱਤੇ ਜਦੋਂ ਬਿਠਾਇਆ ਗਿਆ, ਤਾਂ ਗੁਰੂ ਰਾਮਦਾਸ ਜੀ ਪਾਤਸ਼ਾਹ ਕਹਿੰਦੇ ਨਹੀਂ, ਹੱਥ ਜੋੜ ਲਏ। ਤੇ ਗੁਰੂ ਰਾਮਦਾਸ ਜੀ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਜੋ ਹਮਰੀ ਬਿਦ ਹੋਤੀ ਮੇਰੇ ਸਤਿਗੁਰਾ, ਸਾਬਿਦ ਤੁਮ ਹਰ ਜਾਣ ਹੋ ਆਪੇ। ਕਹਿੰਦੇ ਆਪ ਜੀ ਨੂੰ ਤਾਂ ਪਤਾ ਕਹਿੰਦੇ ਮੇਰਾ ਕੀ ਹਾਲ ਸੀ, ਕਹਿੰਦੇ ਮੇਰਾ ਤਾਂ ਹਾਲ ਇਹ ਸੀ, ਕਹਿੰਦੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਗੁਰ ਸੰਗ ਕੀੜੇ ਹਮ ਥਾਪੇ। ਗੁਰੂ ਰਾਮਦਾਸ ਜੀ ਪਾਤਸ਼ਾਹ ਕਹਿੰਦੇ ਮੈਂ ਤਾਂ ਲਾਹੌਰ ਦੀ ਗਲੀਆਂ ਵਿੱਚ ਕਹਿੰਦੇ ਰੋਲਦਾ ਫਿਰਦਾ ਸੀ। ਕਹਿੰਦੇ ਗਰੀਬ ਨਵਾਜ਼, ਇਹੀ ਪੰਕਤੀ ਇਹੀ ਸ਼ਬਦ ਕਹਿੰਦੇ ਉਸ ਤੁਸੀਂ YouTube ਤੇ ਦੇਖਿਓ ਤਾਂ ਸੰਤਾਂ ਨੇ ਬੋਲੇ ਜਦੋਂ ਉਹਨਾਂ ਨੇ ਇਹ ਸਵਾਲ ਪੁੱਛਿਆ, ਕਹਿੰਦੇ ਤੁਸੀਂ ਕਿਉਂ ਜਥੇਦਾਰੀ ਲਈ, ਕਹਿੰਦੇ ਦਮਦਮੀ ਟਕਸਾਲ ਦੀ, ਕਹਿੰਦੇ ਜੋ ਹਮਰੀ ਬਿਦ ਹੋਤੀ ਮੇਰੇ ਸਤਿਗੁਰਾ, ਹੈ ਕਲਗੀਧਰ ਪਾਤਸ਼ਾਹ ਆਪ ਜੀ ਨੂੰ ਤਾਂ ਪਤਾ ਮੇਰਾ ਹਾਲ। ਤਾਂ ਕਹਿਣ ਲੱਗੇ ਕਹਿੰਦੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਕਹਿੰਦੇ ਮੈਂ ਤਾਂ ਰੋਲਦਾ ਫਿਰਦਾ, ਕਹਿੰਦੇ ਮੈਨੂੰ ਕੌਣ ਪੁੱਛਦਾ ਸੀ। ਕਹਿੰਦੇ ਗੁਰ ਸਤਿਗੁਰ ਸੰਗ ਕੀੜੇ ਹਮ, ਕਹਿੰਦੇ ਮੈਨੂੰ ਇੱਕ ਕੀੜੇ ਨੂੰ ਕਹਿੰਦੇ ਥਾਪ ਦਿੱਤਾ। ਧੰਨ ਧੰਨ ਗੁਰੂ ਨਾਨਕ ਜਨ ਕਿਹੜਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਕਹਿੰਦੇ ਜਦੋਂ ਮੈਨੂੰ ਸਤਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਜੀ ਮਿਲੇ, ਕਹਿੰਦੇ ਮੇਰੇ ਸਭ ਹੀ ਕਹਿੰਦੇ ਮੇਰੇ ਦੁੱਖ ਸੋਗ ਸਭ ਦੂਰ ਕਰ ਦਿੱਤੇ। ਫਿਰ ਸੰਤ ਨੇ ਪਿਆਰਿਓ, ਫਿਰ ਤੀਜੀ ਪੰਕਤੀ, ਤੀਜਾ ਸ਼ਬਦ, ਫਿਰ ਸੰਤ ਕਹਿਣ ਲੱਗੇ, ਕਹਿੰਦੇ ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹੇ ਪਾਪੀ ਪਰਦਾ। ਕਹਿੰਦੇ ਮੈਂ ਤਾਂ ਇੱਕ ਪਾਪੀ, ਕਹਿੰਦੇ ਇੱਕ ਪਾਪੀ ਦਾ ਕਹਿੰਦੇ ਪਰਦਾ ਢੱਕ ਲਿਆ। ਇੰਨੀ ਨਿਮਰਤਾ ਸੀ ਸੰਤ ਜਰਨੈਲ ਸਿੰਘ ਜੀ ਹੋਣਾ ਖਾਲਸਾ ਪਿੰਡਰਾ ਵਾਲਿਆਂ ਦੇ ਵਿੱਚ। ਇਹੋ ਪੰਕਤੀਆਂ ਬੋਲੀਆਂ ਉਸ ਸਮੇਂ ਉਹਨਾਂ ਨੇ। ਗੁਰਸਿੱਖ ਪਿਆਰਿਓ, ਜਿਹਨੂੰ ਅੱਜ ਅੰਮ੍ਰਿਤਧਾਰੀ ਵੀ ਮਿਲਦੇ ਨੇ ਜਿਹੜੇ ਆਤਵਾਦੀ ਆਖਦੇ ਨੇ ਪਿਆਰਿਓ, ਪਰ ਇਹ ਜੀਵਨ ਉਹਨਾਂ ਦਾ ਸੁਣ ਕੇ ਅੱਜ ਤਾਂ ਮੂੰਹੋਂ ਜ਼ਰੂਰ ਨਿਕਲਣਾ ਚਾਹੀਦਾ ਕਿ ਉਹ ਸੰਤ ਸਨ। ਸੰਤ ਭੇਦ ਨਾ ਜਾਣ ਹੋ ਮੂਲ ਸਾਈਂ ਜਿਹੇ, ਕਿ ਉਹੀ ਬਸ ਉਹਦਾ ਰੂਪ ਬਣ ਗਿਆ ਸੀਗਾ। ਜੋ ਪ੍ਰਾਣੀ ਨਿਸ ਦਿਨ ਭਜੇ ਰੂਪ ਰਾਮ ਤੇ ਜਾਨ, ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਨ। ਉਹਨਾਂ ਦੇ ਵਿੱਚ ਕੋਈ ਭੇਦ ਨਹੀਂ ਸੀ, ਉਹ ਉਹਨਾਂ ਵਿੱਚ ਤਾਂ ਅਕਾਲ ਪੁਰਖ ਵਿੱਚ, ਕਿਉਂ ਕਰਕੇ ਗੁਣ ਉਹੀ ਸਨ। ਇੱਕ ਰਿਪੋਰਟਰ ਸੰਤਾਂ ਕੋਲ ਆਇਆ, UK ਦਾ ਗੋਰਾ ਰਿਪੋਰਟਰ ਸੰਤਾਂ ਨੂੰ ਕਹਿਣ ਲੱਗਾ, ਤੁਹਾਨੂੰ ਡਰ ਨਹੀਂ ਮੌਤ ਤੋਂ ਲੱਗਦਾ? ਤੁਹਾਨੂੰ ਘੇਰਾ ਪਿਆ ਹੋਇਆ, ਤੁਸੀਂ ਚੱਲ ਜਾਓ ਇੱਥੋਂ, ਤੁਹਾਨੂੰ ਡਰ ਨਹੀਂ ਮੌਤ ਦਾ? ਤਾਂ ਸੰਤ ਕਹਿਣ ਲੱਗੇ, ਕਹਿੰਦੇ ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰਾ ਮਨ ਆਨੰਦ ਮੰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਕਹਿੰਦੇ that world that is afraid of death, ਕਹਿੰਦੇ this death I am ready to embrace. this death ਕਹਿੰਦੇ I don't, ਕਹਿੰਦੇ ਉਹਨੂੰ ਉੱਥੇ ਰਿਪੋਰਟਰ ਨੂੰ ਦੱਸਿਆ ਸੀਗਾ ਸੰਤਾਂ ਨੇ, ਕਹਿੰਦੇ ਮੈਂ ਇਸ ਸਰੀਰ ਦੀ ਮੌਤ ਨੂੰ ਮੌਤ ਨਹੀਂ ਮੰਨਦਾ, ਕਹਿੰਦੇ ਮੈਂ ਜ਼ਮੀਰ ਦੀ ਮੌਤ ਨੂੰ ਮੌਤ ਮੰਨਦਾ। ਕਹਿੰਦੇ when the conscious mind dies, when we are led in maya, when people can buy us out, that is what death is. ਕਹਿੰਦੇ the death of this body is not death, Sant Janal Singh ji is saying. So I do not fear the death of the body, I fear the death of the conscious mind. I don't feel asleep and I am not bought out by politicians, just like other people were being bought out at that time. ਤਾਂ ਅਖੀਰਲੀ ਗੱਲ ਆਪ ਜੀ ਦੇ ਨਾਲ ਸਾਂਝੀ ਕਰਕੇ ਗੁਰਸਿੱਖ ਪਿਆਰਿਓ, ਤਾਂ ਜਦੋਂ ਪੁੱਛਿਆ ਗਿਆ ਨਾ ਸੰਤਾਂ ਨੂੰ, ਕਹਿੰਦੇ ਕਿਉਂ ਨਹੀਂ ਤੁਸੀਂ ਇੱਥੋਂ ਨਿਕਲ ਜਾਂਦੇ, ਕਿਉਂ ਨਹੀਂ ਤੁਸੀਂ ਆਪਣੀ ਜਾਨ ਬਚਾ ਲੈਂਦੇ? ਕਹਿੰਦੇ ਗੁਰਸਿੱਖ ਪਿਆਰਿਓ, ਸੰਤ ਜਰਨੈਲ ਸਿੰਘ ਜੀ ਹੋਣੀ ਕਹਿਣ ਲੱਗੇ, ਕਹਿੰਦੇ ਮੈਂ ਇੱਥੋਂ ਚੱਲ ਜਾਵਾਂ? ਕਹਿੰਦੇ ਅਸੀਂ 14ਵੀਂ ਜਗ੍ਹਾ, ਕਿਹਦੀ ਜਗ੍ਹਾ ਉੱਪਰ? ਕਹਿੰਦੇ ਬਾਬਾ ਦੀਪ ਸਿੰਘ ਜੀ ਦੀ ਜਗ੍ਹਾ ਉੱਪਰ। ਕਹਿੰਦੇ ਬਾਬਾ ਦੀਪ ਸਿੰਘ ਜੀ ਨੇ ਜਿੱਥੇ ਆਪਣਾ ਸੀਸ ਰੱਖਿਆ, ਗੁਰਸਿੱਖ ਪਿਆਰਿਓ ਇੱਕ ਗੱਲ ਯਾਦ ਰੱਖਿਓ, ਮੱਥੇ ਤਾਂ ਬਹੁਤ ਟੇਕਦੇ ਨੇ, ਮੱਥਾ ਆਪਾਂ ਵੀ ਟੇਕਦੇ ਹਾਂ, ਪਰ ਯਾਦ ਰੱਖਿਓ ਗੁਰਸਿੱਖ ਪਿਆਰਿਓ, ਜਿਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ ਜੋ ਆਪ ਜਪੇ ਅਵਰਹਿ ਨਾਮ ਜਪਾਵੇ। ਆਪਾਂ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਤੋਂ ਪਹੁੰਚਣ ਤੋਂ ਪਹਿਲਾਂ, ਬਿਫੋਰ ਵੀ ਗੈਟ ਟੂ ਦ ਦਰਸ਼ਨ ਦਿਉਰੀ, ਬਿਫੋਰ ਵੀ ਗੈਟ ਇਨਟੂ ਦ ਹਰਮੰਦਰ, ਜਦੋਂ ਆਪਾਂ ਜਾਂਦੇ ਨਾ ਹਰਮੰਦਰ ਸਾਹਿਬ, ਗੁਰੂ ਰਾਮਦਾਸ ਜੀ ਪਾਤਸ਼ਾਹ ਦੇ ਚਰਨਾਂ ਦੇ ਕੋਲ ਪਹੁੰਚਣ ਤੋਂ ਪਹਿਲਾਂ
ਆਪਾਂ ਗੁਰਸਿੱਖ ਪਿਆਰਿਓ ਕਿਹਦੀ ਧੂੜੀ ਲੈਨੇ ਆ? ਆਪਾਂ ਜਦੋਂ ਸੱਜੇ ਪਾਸੇ ਜਦੋਂ ਆਪਾਂ ਪਰਿਕਰਮਾ ਵਿੱਚ ਜਦੋਂ ਤੁਰਦੇ ਆ ਨਾ, ਉਸ ਬਾਬਾ ਦੀਪ ਸਿੰਘ ਜੀ ਹੁਣਾਂ ਨੇ ਇਹੋ ਜਿਹਾ ਮੱਥਾ ਟੇਕਿਆ ਤੇ ਸੰਸਾਰ ਦੇ ਰਹਿਣ ਤੱਕ ਜਿੱਥੇ ਬਾਬਾ ਜੀ ਨੇ ਸੀਸ ਰੱਖੇ ਉੱਥੇ ਆਪਣੇ ਸੀਸ ਝੁਕਦੇ ਰਹਿਣਗੇ। ਜਿੱਥੇ ਬਾਬਾ ਜੀ ਨੇ ਇਹਨੂੰ ਕਹਿੰਦੇ ਮੱਥਾ ਟੇਕਣਾ ਗੁਰਸਿੱਖ ਪਿਆਰਿਓ। ਤਾਂ ਸੰਤ ਜਰਨੈਲ ਸਿੰਘ ਜੀ ਕਹਿਣ ਲੱਗੇ, ਕਹਿੰਦੇ ਜਿੱਥੇ ਬਾਬਾ ਜੀ ਨੇ ਮੱਥਾ ਟੇਕਿਆ ਆਪਣੇ ਸੀਸ ਦੇ ਨਾਲ, ਕਹਿੰਦੇ ਉਸ ਪਰਿਕਰਮਾ ਨੂੰ ਮੈਂ ਛੱਡ ਕੇ ਚੱਲ ਜਾਵਾਂ? ਕਹਿੰਦੇ ਇਸ ਦਿਨ ਦੀ ਤੇ ਉਡੀਕ ਸੀਗੀ ਪਿਆਰਿਓ। ਸੰਤ ਜਰਨੈਲ ਸਿੰਘ ਜੀ ਕਹਿਣ ਲੱਗੇ, ਅੱਤ ਦੀ ਨਿਮਰਤਾ ਦੇ ਵਿੱਚ, ਕਹਿੰਦੇ ਕੀ ਪਤਾ, ਕਹਿੰਦੇ ਕੀ ਪਤਾ ਜੇ ਮੈਂ ਇੱਥੇ ਡਿੱਗਿਆ ਹੋਵਾਂ, ਕਹਿੰਦੇ ਕੀ ਪਤਾ ਜੇ ਮੇਰਾ ਸਰੀਰ ਕਿਤੇ ਇੱਥੇ ਪਰਿਕਰਮਾ ਦੇ ਵਿੱਚ ਡਿੱਗ ਪਵੇ, ਕੀ ਪਤਾ। ਕਹਿੰਦੇ ਗੁਰੂ ਰਾਮਦਾਸ ਜੀ ਪਾਤਸ਼ਾਹ ਕਹਿੰਦੇ ਕਿਤੇ ਬਾਹਰ ਆਉਂਦੇ ਆਉਂਦੇ, ਕਹਿੰਦੇ ਕੀ ਪਤਾ ਗੁਰੂ ਰਾਮਦਾਸ ਜੀ ਪਾਤਸ਼ਾਹ ਕਹਿੰਦੇ ਇਸ ਸਰੀਰ ਉੱਪਰ, ਕਹਿੰਦੇ you never know, Sant Janal Singh ji said that Guru Ramdas ji Pacha might stumble upon my body. कहते कबीर मोहे मरने का चाव है, मरो तो हर के द्वार। संत जरनैल सिंह जी कहते तुसी मैनू आखदे कि इत्थों निकल जाओ परिक्रमा दे विचों, कहते मैनू तो चाया कि मैं मेरे गुरु रामदास जी पातशाह दे द्वार उपर कहते इत्थे जान छड्डां। कहते की पता मत हर पूछे कौन है, कहते की पता, कहते गुरु रामदास जी पातशाह लंघदे लंघदे कहते इस कीड़े नूं किते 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 वेख लैण, तां कहते मैनू वेख के तां कहते की पता पुछ ही लैण कि इह कौन है। कहते की पता, कहते जे मैं इत्थे पिया होवां तां की पता गुरु रामदास जी पातशाह पुछ ही लैण कि इह कौन आ। मत की पता, मत दा इत्थे अर्थ की पता। कहते मत हर पूछे कौन है परा हमारे पार, कहते की पता, कहते जिवें मैं इत्थों निकल गया तो कहते फिर गुरु रामदास जी पातशाह मैनू किवें देखणगे, की पता, कहते टहलदे कि कहते शायद मैनू देख ही लैण इत्थे पै नूं उस गुरु रामदास जी पातशाह दे चरनां विच। कहते मत मैनू आखो इत्थों निकलण वास्ते, कहते मैं तो चाहुंदा मैनू गुरु रामदास जी पता मेरे पातशाह किते मैनू वेख ही लैण। इन्नी निमरता संतां दे विच गुरसिख प्यारिओ। उत्थे कोई आई विटनस दसदा है उस समय दा, somebody that आई विटनस दिस, ही वाज अ ग्रंथी एट दैट टाइम। कहंदे ओने संतां दे दर्शन कीते, कहंदे अखीरले समयां दे विच that time that came, जदों आप कहंदे जदों बाहर आए जूझण वास्ते संत, जदों हत्थां विच संतां दे हत्थां विच कहंदे जदों आप फड़े हुए ने, they are holding guns within their hands and they are fighting। कहंदे लगदा सीगा कि संत दे चेहरे उपर कहंदे लगदा सी एवें कि ਉਹ डरदे सन मौत तो। कहंदे मैं कदी मेरे जिंदगी अंदर इहो जी कहंदे लाली नहीं वेखी किसी दे चेहरे उपर। इस ग्रंथी दा एक आखदा, कहंदे जदों उन्हें संत दे दर्शन कीते, जदों गोलियां आ रहीਆਂ ने हर पासों, जदों गोलियां आ रहीਆਂ ने, कहंदे संतां दा चेहरा लाल आ। उस दिहाड़े कहंदे उन्हां दे चेहरे उपर कहंदे नूर ही कहंदे अलग सी गुरसिख प्यारिओ। इहो जे सन संत। जदों आपां कई वारी जदों बाबा नानक सिंह जी होना जी वर्गे महापुरखां दी गल्लां आखदे जदों करदे आ तां एक सकेंट नहीं आपां सोचदे कि हाँ आपां कई वारी आखदे ना कि वो तां रब दा रूप ही सी। आपां जदों गल करदे आ बाबा अतर सिंह जी होने वर्गे महापुरखां बारे तां आपां आखदे आ ना कि वो तां रब दा रूप ही सीगे। पर गुरसिख प्यारिओ आपां संत जरनैल सिंह जी खालसा भिंडरा वाले बारे भी यह गल आखी है कि वह रब दा रूप ही सन। गुरसिख प्यारिओ यह गुरबाणी दा फैसला है कि जो प्राणी निस दिन भजे रूप राम ते जान, उन रूप राम दा जानियो। सुख दुख जह परसे नहीं, लोभ मोह अभिमान कहो नानक सुन रे मना। सो मूरत भगवान, वो तो एक भगवान दी मूरत सन। गुरसिख प्यारे संत जरनैल सिंह जी खालसा भिंडरा वाले इतनी क बेनतियां प्रवान करनियां, एक नहीं पर अनेका ही गलतियां हो गई होणगियां बोलन समय। सो आओ गज वज के आखो वाहे गुरु जी का खालसा, वाहे गुरु जी की फतेह।